2002 ਦੇ ਵਿੱਚ ਗੁਜਰਾਤ ਦੇ ਵਿੱਚ ਆਪਣੇ ਮੌਜੂਦਾ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੀ ਕਮਾਂਡ ਦੇ ਹੇਠ ਆਪਦੀ ਦੇਖ ਰੇਖ ਦੇ ਵਿੱਚ ਮੁਸਲਮਾਨਾਂ ਦਾ ਕਤਲੇਆਮ ਕਰਾਇਆ ਸੀ ਜਿਹੜਾ ਦੁਹਾਦ ਜ਼ਿਲ੍ਹਾ ਗੁਜਰਾਤ ਦਾ ਉੱਥੇ ਇੱਕ ਪਿੰਡ ਦੇ ਵਿੱਚ ਬਲਕੀਸ ਮਾਨੋ ਦੇ ਪਰਿਵਾਰ ਦੇ 7 ਮੈਂਬਰਾਂ ਨੂੰ ਘੇਰ ਕੇ ਕਤਲ ਕੀਤਾ ਗਿਆ ਸੀ ਤੇ ਉਹ ਚ ਮਰਨ ਵਾਲੇ ਦੇ 3 ਸਾਲ ਦੀ ਉਹਦੀ ਬੇਟੀ ਵੀ ਸੀਗੀ ਉਸ ਮੌਕੇ ਬਲਕੀਸ ਮਾਨੋ ਨਾਲ ਜ਼ਬਰ ਜਨਾਹ ਕੀਤਾ ਗਿਆ ਜਦੋਂ ਇਹ ਕੇਸ ਅਦਾਲਤਾਂ 'ਚ ਗਿਆ ਉਦੋਂ ਵੀ ਇਸ ਬਲਕੀਸ ਮਾਨੋ ਨਾਲ ਉਹਦੀ ਮੁਸਲਮਾਨ ਔਰਤ ਨੂੰ ਬਹੁਤ ਜ਼ਿਆਦਾ ਧਮਕੀਆਂ ਦਿੱਤੀਆਂ ਗਈਆਂ ਸੀ ਪਰ ਬੀਬੀ ਡਟੀ ਰਹੀ ਗੁਜਰਾਤ ਤੋਂ ਇਹ ਕੇਸ ਮਹਾਰਾਸ਼ਟਰ ਗਿਆ ਤੇ ਅਖੀਰ 2008 ਦੇ ਵਿੱਚ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ ਸਾਰੇ ਜਿਹੜੇ ਦੋਸ਼ੀ ਇਸ ਰੇਪ ਦੇ ਤੇ ਕਤਲੇਆਮ ਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚੋਂ ਕੱਢ ਦਿੱਤਾ ਗਿਆ ਤੇ ਉਹ ਬੰਦਿਆਂ ਨੂੰ ਲੱਡੂ ਪਕੌੜੇ ਖਿਲਾ ਕੇ ਵੈਲਕਮ ਕੀਤਾ ਗਿਆ ਕਿਸੇ ਦੀ ਕੋਈ ਪਰਵਾਹ ਨਹੀਂ ਕੀਤੀ ਗਈ ਸਾਰਾ ਮੁਲਕ ਜਿਹੜਾ ਹੈਗਾ ਹੱਕਾ ਪੱਕਾ ਆ ਪਰ ਹਿੰਦੂ ਕੱਟੜਵਾਦ ਦਾ ਝੰਡਾ ਚੱਕ ਕੇ ਇਸ ਤਰੀਕੇ ਨਾਲ ਕਤਲੇਆਮ ਕਰਨ ਵਾਲਿਆਂ ਨੂੰ ਰਿਹਾਈਆਂ ਹੋ ਗਈਆਂ ਇੱਕ ਪਾਸੇ ਤਾਂ ਪਾਰਲੀਮੈਂਟ ਲਾਲ ਕਿਲੇ ਤੋਂ ਖੜ ਕੇ ਤੁਸੀਂ ਕਹਿ ਰਹੇ ਹੋ ਕਿ ਔਰਤ ਜਾਤੀ ਦਾ ਮਾਣ ਸਤਿਕਾਰ ਕਰਨਾ ਦੂਜੇ ਪਾਸੇ ਇੱਕ ਔਰਤ ਨੂੰ ਬੇਪੱਤ ਕਰਨ ਵਾਲਿਆਂ ਨੂੰ ਤੁਸੀਂ ਰਿਹਾਈਆਂ ਦੇ ਰਹੇ TV84 ਉੱਤੇ ਪ੍ਰੋਗਰਾਮ ਖਬਰ ਦੀ ਖਬਰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਸਰਬਜੀਤ ਸਿੰਘ ਮਾਨਸਾ ਤੇ ਅਰਜ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਰਾਜਪਾਲ ਨੇ ਰਾਜ ਭਵਨ ਦੇ ਵਿੱਚ ਇੱਕ ਹਫ਼ਤਾ ਰਾਮ ਕਥਾ ਕਰਾਈ 8 ਲੱਖ ਦਾ ਬਿੱਲ ਪੰਜਾਬ ਸਰਕਾਰ ਨੂੰ ਭੇਜਤਾ ਤੇ ਸਰਕਾਰ ਨੇ ਕੋਰਾ ਜਵਾਬ ਦੇ ਦਿੱਤਾ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਰਾਜ ਭਵਨ 'ਚ ਜਿਹੜਾ ਇੱਕ ਹਫ਼ਤਾ ਰਾਮ ਕਥਾ ਦਾ ਸਮਾਗਮ ਕਰਾਇਆ ਉਹ 'ਚ ਟੈਂਟ ਤੇ ਹੋਰ ਸਾਜੋ ਸਮਾਨ ਜਿਹੜਾ ਵਰਤਿਆ ਉਹਦਾ ਇਹ ਬਿੱਲ ਭੇਜਿਆ ਸੀਗਾ ਤੇ ਸਰਕਾਰ ਨੇ ਇਹ ਬਿੱਲ ਵਾਪਸ ਕਰਤਾ ਇਹ ਅੱਜ ਚਰਚਾ 'ਚ ਕਿ ਇਹ ਗੱਲ ਹੁਣ ਅੱਗੇ ਕਿੱਧਰ ਨੂੰ ਜਾਂਦੀ ਆ ਇਹ ਤਾਂ ਵਾਹਿਗੁਰੂ ਜਾਣੇ ਪਰ ਇਹ ਅੱਜ ਇੱਕ ਵਿਸ਼ਾ ਦੂਸਰੀ ਗੱਲ ਇਹ ਹੈਗੀ ਆ ਕਿ ਪਿਛਲੇ ਕੁਛ ਦਿਨਾਂ ਤੋਂ ਇਹ ਖਬਰ ਚਰਚਾ 'ਚ ਆ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਿਹੜੇ 11 ਨਵੇਂ ਜੱਜ ਨਿਯੁਕਤ ਕੀਤੇ ਆ ਉਹਨਾਂ 'ਚੋਂ ਇੱਕ ਵੀ ਸਿੱਖ ਨਹੀਂ ਜਦੋਂ ਇਹ ਖਬਰ ਪਾਰਲੀਮੈਂਟ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਕਰਕੇ ਜਾਂ ਹੋਰਨਾਂ ਕਈ ਸ਼ਖਸੀਅਤਾਂ ਕਰਕੇ ਸਿਆਸੀ ਸਫ਼ਾ ਦੇ ਵਿੱਚ ਪੂਰੀ ਚਰਚਾ 'ਚ ਆ ਉਸ ਮੌਕੇ ਕੋਈ ਵੀ ਮੁਲਕ ਦੀ ਜਿਹੜੀ ਦੇਸ਼ ਦੇ ਸਿਸਟਮ ਨੂੰ ਚਲਾਉਣ ਵਾਲੀ ਕੋਈ ਅਥਾਰਟੀ ਆ ਕੋਈ ਸ਼ਖਸੀਅਤ ਆ ਕੋਈ ਅਹੁਦਾ ਹੈ ਕਿਸੇ ਵੀ ਥਾਂ ਤੋਂ ਇਸ ਗੱਲ ਬਾਰੇ ਕੋਈ ਵੀ ਜਿਹੜਾ ਬਣਦਾ ਜਵਾਬ ਆ ਉਹ ਦੇਣ ਦੀ ਲੋੜ ਵੀ ਨਹੀਂ ਸਮਝੀ ਜਾ ਰਹੀ ਇਹਨੂੰ ਗੱਲ ਨੂੰ ਥੋੜ੍ਹਾ ਜਿਹਾ ਮੈਂ ਹੋਰ ਸਪਸ਼ਟ ਕਰਾਂ ਕਿ ਜਦੋਂ ਕੋਈ ਇੱਦਾਂ ਇੰਨਾ ਗੰਭੀਰ ਇੰਨਾ ਅਹਿਮ ਮਸਲਾ ਕੋਈ ਮੁੱਦਾ ਕਿਸੇ ਘੱਟ ਗਿਣਤੀ ਕਮਿਸ਼ਨ ਘੱਟ ਗਿਣਤੀ ਕੌਮ ਵੱਲੋਂ ਉਠਾਇਆ ਜਾ ਰਿਹਾ ਹੋਵੇ ਪਾਰਲੀਮੈਂਟ ਤੱਕ ਗੱਲ ਚਲੀ ਗਈ ਹੋਵੇ ਤੇ ਉਹਦਾ ਕੋਈ ਬਣਦਾ ਜਵਾਬ ਦੇਣ ਦੀ ਵੀ ਲੋੜ ਨਹੀਂ ਸਮਝੀ ਜਾ ਰਹੀ ਇੰਨੀ ਦੁਰਗਤੀ ਆ ਇਸ ਮੌਕੇ ਇਸ ਮੁਲਕ ਦੇ ਵਿੱਚ ਘੱਟ ਗਿਣਤੀਆਂ ਦੀ ਤੇ ਜਿਹੜਾ ਬਲਕੀਸ ਮਾਨੋ ਵਾਲਾ ਮਾਮਲਾ ਉਹਦੇ ਬਾਰੇ ਦਿਨੋ ਦਿਨ ਜਿਹੜੀ ਹੈਗੀ ਆ ਕਹਾਣੀ ਉਹ ਤਿੱਖੀ ਤੇ ਤਲਖ ਵਿਰੋਧਤਾ ਦੇ ਵਿੱਚ ਬਦਲਦੀ ਜਾ ਰਹੀ ਆ ਜਦੋਂ 2002 ਦੇ ਵਿੱਚ ਗੁਜਰਾਤ ਦੇ ਵਿੱਚ ਆਪਣੇ ਮੌਜੂਦਾ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੀ ਕਮਾਂਡ ਦੇ ਹੇਠ ਆਪਦੀ ਦੇਖ ਰੇਖ ਦੇ ਵਿੱਚ ਮੁਸਲਮਾਨਾਂ ਦਾ ਕਤਲੇਆਮ ਕਰਾਇਆ ਸੀ ਉਸ ਮੌਕੇ ਜਿਹੜਾ ਦੁਹਾਦ ਜ਼ਿਲ੍ਹਾ ਗੁਜਰਾਤ ਦਾ ਉੱਥੇ ਇੱਕ ਪਿੰਡ ਦੇ ਵਿੱਚ ਬਲਕੀਸ ਮਾਨੋ ਦੇ ਪਰਿਵਾਰ ਦੇ 7 ਮੈਂਬਰਾਂ ਨੂੰ ਘੇਰ ਕੇ ਕਤਲ ਕੀਤਾ ਗਿਆ ਸੀ ਤੇ ਉਹ 'ਚ ਮਰਨ ਵਾਲੇ ਦੇ 3 ਸਾਲ ਦੀ ਉਹਦੀ ਬੇਟੀ ਵੀ ਸੀਗੀ ਉਸ ਮੌਕੇ ਬਲਕੀਸ ਮਾਨੋ ਨਾਲ ਜੋ ਜ਼ਬਰ ਜਨਾਹ ਕੀਤਾ ਗਿਆ ਇਹ ਮਾਮਲਾ ਬਹੁਤ ਲੰਮੇ ਅਰਸੇ ਤੋਂ 2002 ਤੋਂ 2022 ਆ ਗਿਆ ਤੇ ਇਸ ਦੇ ਉਸ ਗੁਜਰਾਤ ਦੇ ਕਤਲੇਆਮ ਦੇ ਵਿੱਚ ਜਿਹੜਾ ਕੁਛ ਹੋਰ ਵਾਪਰਿਆ ਉਹਦੀਆਂ ਬੜੀਆਂ ਹੌਲਨਾਕ ਤੇ ਦਰਦਨਾਕ ਜਿਹੜੀਆਂ ਕਹਾਣੀਆਂ ਨੇ ਉਹ ਅੱਡ ਅੱਡ ਮੌਕਿਆਂ ਤੇ ਸਾਹਮਣੇ ਉੱਭਰਦੀਆਂ ਰਹੀਆਂ ਨੇ ਜਿਹੜਾ ਇਹ ਕੇਸ ਸੀਗਾ ਇਹਦੇ ਵਿੱਚ CBI ਨੇ ਬਾਅਦ 'ਚ ਇਨਕੁਆਇਰੀ ਕੀਤੀ ਸੀ ਤੇ ਇਹ ਕੇਸ ਜਿਹੜਾ ਸੀਗਾ ਉਹਦੇ ਵਿੱਚ ਦੋਸ਼ੀਆਂ ਨੂੰ ਸਜ਼ਾਵਾਂ ਹੋਈਆਂ ਸੀ ਤੇ ਜਦੋਂ ਇਹ ਕੇਸ ਅਦਾਲਤਾਂ 'ਚ ਗਿਆ ਉਦੋਂ ਵੀ ਇਸ ਬਲਕੀਸ ਮਾਨੋ ਨਾਲ ਉਹਦੀ ਮੁਸਲਮਾਨ ਔਰਤ ਨੂੰ ਬਹੁਤ ਜ਼ਿਆਦਾ ਧਮਕੀਆਂ ਦਿੱਤੀਆਂ ਗਈਆਂ ਸੀ ਪਰ ਬੀਬੀ ਡਟੀ ਰਹੀ
गुजरात तो यह केस महाराष्ट्र गया तो अखीर 2008 के दोषियों उम्र कैद की सजा सुनाई गई सी। बॉम्बे हाई कोर्ट ने भी यह सजा बरकरार रखी सी। किड्डी जद्दोजहद, किड्डी लड़ाई लड़ी गई इन्हां दोषियों नूं सजावां करवाउण दे लई। ते फिर आ 15 अगस्त वाले दिन मोदी ने भारत दे 15 अगस्त का दिहाड़ा मनाउंदिआं होइआं देश की आजादी की 75वीं वरेगंढ इत्थे फिर बड़ा वड्डा लाल किले ते लंबा चौड़ा लैक्चर झाड़िया भी औरतां नूं पूरा इज्जत मान देना है, उन्हां दी सुतंत्र होण दा जिहड़ी इह समाज विच खुल के विचरण दा मौका जिहड़ा हैगा उह होणा चाहीदा। ते बहुत ही ज्यादा जिहड़ियां वड्डियां वड्डियां फड़ां मारियां गईआं औरत जाति दे हक विच, ते उहदा सारे कासे दा रिजल्ट इह निकलिआ भी सारे जिहड़े दोषी इस रेप दे ते कतलेआम दे ने उहनां नूं सारिआं नूं जेलां दे विचों कढ दित्ता गिआ ते उह बंदिआं नूं लड्डू पकौड़े खिला के वेलकम कीता गिआ। ते जबर जनाह दा जिहड़ा केस आ ते कतल दा केस आ बेशक दी अदालतां ते केंद्र सरकार पिट के मर गए आ कि इह इस तरीके दीआं रिहाइयां विच नहीं होणे चाहीदे, पर किसे दी कोई परवाह नहीं कीती गई। सारा मुल्क जिहड़ा हैगा हक्का बक्का आया, पर हिंदू कट्टड़वाद दा झंडा चक के इस तरीके नाल कतलेआम करन वालिआं नूं रिहाइयां हो गईआं ने। हुण गल इक इह आ वी जदों 15 अगस्त नूं तिरंगे चढ़ाए गए ते मुसलमान बीबी बिलकीस बानो नाल जबर जनाह करन वालिआं नूं रिहाइयां होईआं, तां उस मौके फिर अपने आप ही उस मुसलमान गुज्जर परिवार की जिहड़ी आयशा सीगी बच्ची निक्की जिही न्याणी जिहनूं कठुआ दे विच जबर जनाह कीता गया उदों भी इसे तरीके नाल तिरंगे झंडे चक के उन्हां बलात्कारियां की हमायत विच तिरंगे चलाए गए सी। सो तिरंगा जिहड़ा है वह बलात्कारियां दे हक विच भुगतण लग पिआ। पहला ये गल्लां करन लई कोई प्लेटफॉर्म नहीं सी, शुक्र करो आ सोशल मीडिया का जमाना जिहदे विच लोग आपदी गल कहण जोगे होए आ, नहीं तां इत्थे बड़े माड़े हाल सी, हुण भी माड़े आ ते होर ज्यादा माड़ा होण दे आसार ने। पर जिहड़ा सोशल मीडिया दे जमाने विच जिस तरीके नाल मोदी तंत्र दा ही इस वेले थू थू हो रही है कि एक पासे तां पार्लीमेंट लाल किले तों खड़ के तुसीं कह रहे हो कि औरत जाति दा माण सत्कार करना, दूजे पासे एक औरत नूं बेपत करन वालिआं नूं तुसीं रिहाइयां दे रहे। आ पिछले दिनी जदों मुल्क दी राष्ट्रपति दी चोण हो रही सी कि आदिवासियों चो लैणी आ ते बीबी होनी चाहीदी आ, बड़ियां उदों खूबसूरत फड़ां मारियां गईआं कि जी असीं तां ऐतकी देखो आदिवासियों चो लै रहे हैं, देखो जी असीं ऐतकी तां बीबी नूं बना ये अपने बंदे सारे उस टाइम वो चेते कर रहे थे कि राष्ट्रपति जदों पग दाड़े वाला ज्ञानी जैल सिंह हुंदा सीगा उदों सिखां दा कतलेआम होया, ते जदों कोई मुसलमान सीट ते बैठा लेंदे आ उदों मुसलमानां दा घाण करदे आ, ते हुण एक बीबी बिठाई आ ते एक बेपत हुई बीबी नूं इंसाफ देण दी थां इंसाफ खोह लिया गया ते उहदे जिहड़े उहदी इज्जत नूं लुट्टण वाले ने उहनां नूं जिहड़ा हैगा फारग कीता। हुण अगला भी लोकां दे विच चर्चा चल पिया हैगा कि जेकर आदिवासियां दे विचों बीबी नूं एक नूं बनाया गया मुल्क दी राष्ट्रपति तां इह लाजमी आ कि उहदे गद्दी ते बैठिआं बैठिआं इहनां ने हुण आदिवासियां दा घाण करना। पहलां ही इस मुल्क दे विच आदिवासियां नूं मूल वासियां नूं बहुत बुरी तरਹਾਂ सताया जा रिहा, उन्हां दे कुदरती जिहड़े वसीले ने उन्हां दे रहिण सहिण उन्हां दी बोली उन्हां दी सिविलाइजेशन नूं उजाड़िया जा रिहा, बाहरों आई आरियन नसल नूं इह बड़ा औखा लग रिहा कि साडे सामने भारत दे असल मूल वासी जिहड़े लोग ने उह किवें जिउंदे फिरदे, उन्हां दे खिलाफ पहला ही माहौल जिहड़ा हैगा बणिया होया ते उन्हां नूं खलनायक दर्शाउण लई उन्हां नूं माड़े दर्शाउण लई बड़ा कुछ प्रचारिया जा रिहा, ते साफ जाहिर आ कि हुण आदिवासियों की खैर नहीं। ये जिहड़ा सारा कुछ चल रहा इहदे विच कई लोगों नूं आस आ वी शायद कितें मुल्क दे विच कोई इनकलाबी बदलाव आ जाऊगा ते शायद ये हिंदू कट्टड़वाद का जिहड़ा चल रहा काम, जदों कांग्रेस पार्टी जुल्म करती हुंदी सी जदों कांग्रेस पार्टी राज करती सी उदों भी लोग इसे वहम विच सी,
आदमी पार्टी आई आ हुण लोग कहिंदे आ ठीक आ कांग्रेस नूं पासे करदिआं ने इस मुल्क दे विच बीजेपी लै आंदी सी हुण तां आम आदमी पार्टी उभर रही है। जे तुहानूं बीजेपी चंगी नहीं लगदी कांग्रेस तां चलो माड़ी सीगी होई हुण फिर तुसीं आम आदमी पार्टी नाल खड़ जाओ। पर सूझवान लोग देख सकते हैं कि जो लोगों की दुर्गति कांग्रेस के राज विच हुंदी रही उवें ही बीजेपी के राज भाग च हुंदी है ते उही कुछ आम आदमी पार्टी के राज भाग च होना। जिहड़ा इस मुल्क दे विच असल वासियां दा मूल वासियां दा हाल आ ते घट गिणतियां दा हाल आ उहदे बारे आए दिन हर रोज अखबारां मीडिया दे विच पिट पटूआ चलदा पर मुल्क दे तंत्र नूं चलाउण वालियां नूं कोई परवाह नहीं। जिवें उन्हां ने आ जिहड़े 11 जजां दे विच एक भी सिख जज नहीं लाया ते जदों रौला पिया विरोध होया तां उन्हां ने जवाब देना भी जरूरी नहीं समझे। हुण जिहड़ियां अगे विरोध करन दीआं जां लोकतंत्र दीआं बहुत सारियां संस्थावां ने जां बहुत सारे ढंग तरीके ने कि इस तरीके नाल तुसीं आपदा जिहड़ा पाखा रख सकदे हो उह सारे दे सारे मोदी जदों दा सत्ता च आया उह हुण बेअर्थ हो चुके ने। बहुत सारे लोगों ने अड अड ढंग तरीकों नाल ये गल समझाउण की कोशिश की है। असी भी अज अपने इस प्रोग्राम नूं सुणन वाले वीर भरावां नूं बेनती करते हैं कि पिछले दौर विच पिछले समयां दे विच जिहड़े ढंग तरीके आपदी गल कहण लई रखे जांदे सी उह सारे दे सारे मोदी तंत्र ने बेअर्थ कर दित्ते होए ने। एवें ही आपां लगे रहना ते लगे रहो। कोई वेला सी जदों भारत दे विच श्रोमणी गुरद्वारा प्रबंधक कमेटी के प्रधान के लैटर पैड से जो कोई चिट्ठी प्रधानमंत्री दफ्तर को जाती सी प्रधानमंत्री दफ्तर तो वह फौरन नोट्स लिया जाता सी कि श्रोमणी कमेटी सिखां दी एक बहुत वड्डी संस्था उहदे प्रधान वालों चिट्ठी आई। पर हुण जदों बंदी सिंघां दे मसले उत्ते चिट्ठी पत्र किया गया तो उन्होंने कोई इहदी परवाह नहीं की। यह कल्ली एक चिट्ठी का मसला नहीं जां बंदी सिंघां दे गंभीर मसले का विशा नहीं सारे भारत दीआं इहो जिहीआं संस्थावां जिन्हां दे चिट्ठी पढ़न तों बाद विच PMO प्रधानमंत्री ऑफिस दा जिहड़ा दफ्तर रिस्पोंड करदा सी जवाबदेही निर्धारित हुंदी सी उह हुण काम बंद कर दित्ता गया उह बिलकुल नहीं कीता जांदा। अगे धरने मुजाहरियां दा जां लोकां दे विरोध दा एक नोटिस लिया जांदा सी स्टेट वल्लों भी ठीक आ जी साडी कोई गल गलत आ ते लोक इहदा विरोध करन। हुण बिलकुल नहीं सिर्फ किसान संघर्ष दौरान यह गल मनी गई है बई लोगों के विरोध में कोई मानता दी गई है। अदरवाइज सारे भारत में किसी भी मसले उत्ते कोई विरोध प्रदर्शन चले उन्हों मोदी सरकार वेले ये मान लिया गया कि कोई परवाह ना करो। जंतर मंत्र के उत्ते जां दिल्ली के विच होर कई थावां दे उत्ते बड़े गंभीर ते सुचजे लहजे विच गल करन वाले लोगों ने आपो अपने मंगां लई आपो अपने मसलियां लई पिछले दौर विच मोदी तंत्र के सामने विरोध प्रदर्शन किए ने पर कोई सुनवाई नहीं। सो जिहड़ा भारत में लोकतंत्र की दहाई दी जाती रही है यह गल मान लेनी चाहिए आ कि मुल्क हिंदुत्ववाद वल वध रहा जिहदे विच कांग्रेस मुक्त भारत बनाउण दे लारे हेठ जां जकारे हेठ जां नारे हेठ जिस तरीके का माहौल सिरजा जा रहा उहदे च इह आ कि पहला तो यह निर्धारित यह निश्चित करो कि आप बीजेपी की सरकार बना जाइए पर जे बीजेपी की नहीं बनती किसी मुल्क च किसी सूबे च फिर उत्थे आपां आम आदमी पार्टी की बनानी है कांग्रेस नहीं आने देनी। इस एजेंडे तहत अरविंद केजरीवाल जिहड़ा है उन्हों अगलियां इलैक्शनां च आम चोणां विच भारत के प्रधानमंत्री नरेंद्र मोदी के मुकाबले की शख्सियत वजों उभारन का जिहड़ा प्लैन ਉਹ ਇਸ ਵੇਲੇ ਪੂਰੇ ਜੋਬਨ ਤੇ ਆ ਤੇ ਖਾਸ ਗੱਲ ਇਹ ਆ ਕਿ ਕੇਜਰੀਵਾਲ ਨੇ ਇਕੱਲਾ ਆਪਦੀ ਪਾਰਟੀ ਨੂੰ ਲੈ ਕੇ ਚੱਲਣ ਦਾ ਕਿਸੇ ਕਿਸੇ ਗੱਠਜੋੜ 'ਚ ਨਹੀਂ ਆਉਣਾ ਜੀ। ਇੱਕ ਮੋਦੀ ਦਾ ਗੱਠਜੋੜ ਆ ਇੱਕ ਜਿਹੜਾ ਕਾਂਗਰਸ ਦੀ ਕਮਾਂਡ ਵਾਲਾ ਗੱਠਜੋੜ ਆ ਅਸੀਂ ਇਹਨਾਂ ਗੱਠਜੋੜਾਂ ਤੋਂ ਪਰੇ ਇਕੱਲੇ ਆਪਦੇ ਸਿਰ ਤੇ ਚੱਲਾਂਗੇ ਤੇ ਮੁਲਕ ਦੇ ਵਿੱਚ ਅਸੀਂ ਲੋਕਾਂ ਦਾ ਜੀਵਨ ਉੱਚਾ ਕਰਨਾ ਆ ਕਰਨਾ ਉਹ ਕਰਨਾ ਬੜੀਆਂ ਗੱਲਾਂ केजरीवाल वाली धिर वालों की जा रही ने। निशाना एक आ भी कांग्रेस जिहड़ी आ
ਜਿਹੜੀ ਪਹਿਲੇ ਬਹੁਤ ਕਮਜ਼ੋਰ ਹੋਈ ਹੋਈ ਆ ਤੇ ਰਾਹੁਲ ਦੀ ਕਮਾਂਡ ਹੇਠ ਕਾਂਗਰਸ ਦਾ ਵੈਸੇ ਵੀ ਸੰਖ ਜਿਹੜਾ ਹੈਗਾ ਉਹ ਪੂਰਿਆ ਜਾ ਰਿਹਾ, ਖਤਮ ਹੋ ਰਿਹਾ ਕੰਮ ਉਹਨਾਂ ਦਾ। ਜਿਹੜੀ ਰਹਿੰਦੀ ਖੁੰਹਦੀ ਆ ਉਹ ਖਤਮ ਕਰਕੇ ਹੁਣ ਉੱਥੇ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਨੂੰ ਸਥਾਪਿਤ ਕਰਨ ਦਾ ਜਿਹੜਾ ਯਤਨ ਆ ਉਹ ਹੋ ਰਿਹਾ। ਸੋ ਸਾਰੇ ਭਾਰਤ ਵਿੱਚ ਅਗਲੀ ਚੋਣ ਆ ਜਿਹੜੀ ਉਹ ਕੇਜਰੀਵਾਲ ਵਰਸਸ ਨਰਿੰਦਰ ਮੋਦੀ ਬਣਾ ਕੇ ਇਹ ਦਰਸਾਇਆ ਜਾ ਰਿਹਾ ਕਿ ਤੁਹਾਨੂੰ ਜਾਂ ਤਾਂ ਆਰਐਸਐਸ ਦੀ ਏ ਟੀਮ ਜਾਂ ਆਰਐਸਐਸ ਦੀ ਬੀ ਟੀਮ ਜਿਹੜੀ ਮਰਜ਼ੀ ਚੁਣ ਲਓ, ਪਰ ਆਰਐਸਐਸ ਦੀ ਕਮਾਂਡ ਵਾਲਾ ਹੀ ਭਾਰਤ ਦਾ ਪ੍ਰਧਾਨ ਮੰਤਰੀ ਹੋਏਗਾ। ਸੋ ਆਮ ਆਦਮੀ ਪਾਰਟੀ ਹੋਵੇ ਚਾਹੇ ਹੋਵੇ ਭਾਜਪਾ, ਇਹ ਦੋਨੇ ਏ ਤੇ ਬੀ ਟੀਮਾਂ ਨੇ ਤੇ ਇਹ ਦੋਨੇ ਟੀਮਾਂ ਦਾ ਹਿਸਾਬ ਕਿਤਾਬ ਕੀ ਆ ਵੀ ਜਿਹੜਾ ਨਰਿੰਦਰ ਮੋਦੀ ਆ ਉਹ ਵੀ ਤੇ ਕੇਜਰੀਵਾਲ ਦੋਨੇ ਆਪੋ ਆਪਣੀ ਪਾਰਟੀ ਦੇ ਵਿੱਚ ਸਭ ਤੋਂ ਸਿਖਰਲੀ ਪੋਜੀਸ਼ਨ ਤੇ ਆ, ਦੋਨੇ ਕੇਂਦਰੀਕਰਨ ਦੇ ਸਮਰਥਕ ਨੇ, ਦੋਨਾਂ ਲਈ ਫੈਡਰਲਿਜ਼ਮ ਕੋਈ ਮਹੱਤਤਾ ਨਹੀਂ ਰੱਖਦੀ, ਦੋਨੇ ਹੀ ਰਾਸ਼ਟਰਵਾਦ ਦੇ ਹਾਮੀ ਆ ਤੇ ਭਾਜਪਾ ਦਾ ਤਾਂ ਚਲੋ ਸ਼ਰਿਆਂ ਵੀ ਪਤਾ ਵੀ ਹਿੰਦੂਤਵ ਦੇ ਉਭਾਰ ਦੇ ਸਿਰ ਤੇ ਜਿੱਤਣ ਵਾਲੀ ਆ, ਪਰ ਜਿਹੜੀ ਆਮ ਆਦਮੀ ਪਾਰਟੀ ਆ ਉਹ ਵੀ ਜਿਹੜੀਆਂ ਭਾਰਤ ਦੀਆਂ ਘੱਟ ਗਿਣਤੀਆਂ ਨੇ, ਜੇ ਜਾਣੀ ਕਿ ਕੇਜਰੀਵਾਲ ਵੱਲ ਦੇਖੀਏ ਤਾਂ ਉਹ ਨਰਿੰਦਰ ਮੋਦੀ ਦੇ ਹਿੰਦੂਤਵਾ ਦੇ ਏਜੰਡੇ ਦੇ ਖਿਲਾਫ ਕਦੇ ਨਹੀਂ ਭੁਗਤਦਾ, ਉਲਟਾ ਉਹ ਉਹਦੇ ਨਾਲੋਂ ਜ਼ਿਆਦਾ ਸੌਫਟ ਹਿੰਦੂਤਵਾ ਲੈ ਕੇ ਜਿਹੜੇ ਲੋਕ ਰੈਡੀਕਲ ਹਿੰਦੂਤਵਾ ਦੇ ਸਮਰਥਕ ਨਹੀਂ ਬਣ ਸਕਦੇ, ਮੋਦੀ ਦੇ ਨਾਲ ਨਹੀਂ ਖੜ ਸਕਦੇ, ਉਹਨਾਂ ਸਾਰਿਆਂ ਨੂੰ ਆਪਦੇ ਨਾਲ ਤੋਰ ਕੇ ਬਾਕੀ ਹੋਰ ਲੋਕਾਂ ਨੂੰ ਨਾਲ ਤੋਰ ਕੇ ਉਹ ਉਹਨਾਂ ਸਾਰਿਆਂ ਦੇ ਵੋਟ ਬੈਂਕ ਦੇ ਸਿਰ ਤੇ ਆਪਦੀ ਰਾਜਨੀਤੀ ਨੂੰ ਅੱਗੇ ਵਧਾਉਣਾ ਚਾਹੁੰਦੇ ਆ। ਉਹ ਜਿਹੜਾ ਨਰਿੰਦਰ ਮੋਦੀ ਅਤੇ ਕੇਜਰੀਵਾਲ ਆ ਉਹ ਦੋਨੇ ਹੀ ਉਸ ਨੈਸ਼ਨਲਿਜ਼ਮ ਦਾ ਝੰਡਾ ਚੱਕਿਆ ਹੋਇਆ, ਤੁਹਾਨੂੰ ਯਾਦ ਹੋਣਾ ਪਿਛਲੇ ਦਿਨੀ ਜਦੋਂ ਨਰਿੰਦਰ ਮੋਦੀ ਨੇ ਕਿਹਾ ਕਿ ਹਰ ਘਰ ਤਿਰੰਗਾ, ਤਾਂ ਕੇਜਰੀਵਾਲ ਨੇ ਇੱਕ ਸਟੈਪ ਹੋਰ ਅੱਗੇ ਕਿਹਾ ਕਿ ਹਰ ਹੱਥ ਤਿਰੰਗਾ। ਤੁਸੀਂ ਤਾਂ ਇੱਕ ਹਰ ਘਰ ਦੀ ਗੱਲ ਕਰਦੇ ਹੋ ਨਾ, ਅਸੀਂ ਤਾਂ ਉਸ ਘਰ ਦੇ ਵਿੱਚ ਜੇ 5 ਮੈਂਬਰ ਆ ਤਾਂ 5 ਹੱਥਾਂ ਦੇ ਵਿੱਚ ਹੀ ਤਿਰੰਗਾ ਜਿਹੜਾ ਹੈਗਾ ਉਹ ਹੋਊਗਾ, 5 ਦੀ ਬਜਾਏ ਵੀ 10 ਚ ਹੋਊਗਾ ਹਰ ਹੱਥ ਤਿਰੰਗਾ ਜਿਹੜਾ। ਸੋ ਇਹ ਜਿਹੜੀਆਂ ਮਾਈਨੋਰਿਟੀਜ਼ ਨੇਗੀਆਂ ਜਿਨ੍ਹਾਂ ਦਾ ਮੇਨ ਇੱਥੇ ਮਸਲਾ ਹੈਗਾ ਕਿ ਹਿੰਦੂ ਬਹੁ ਗਿਣਤੀ ਦੇ ਸਾਹਮਣੇ ਭਾਰਤੀ ਘੱਟ ਗਿਣਤੀਆਂ ਦੀ ਜਿਹੜੀ ਸਮੱਸਿਆ, ਉਹਦੇ ਵਿੱਚ ਕੇਜਰੀਵਾਲ ਜਿਹੜਾ ਹੈ ਉਹ ਸਾਫ ਤੌਰ ਦੇ ਉੱਤੇ ਲੋਕਾਂ ਨੂੰ ਪਸੰਦ ਆਉਂਦਾ ਕਿ ਜੀ ਇਹ ਹਿੰਦੂਤਵਾ ਦੇ ਮੋਦੀ ਦੇ ਬਿਲਕੁਲ ਉਲਟ ਖੜੀ ਜਿਹੜੀ ਭੈਣ ਵਾ ਉਹਦਾ ਲੀਡਰ ਵਾ। ਪਰ ਇੱਕ ਗੱਲ ਚੇਤੇ ਰੱਖੋ ਕਿ ਕਦੇ ਵੀ ਕੇਜਰੀਵਾਲ ਨੇ ਮਾਈਨੋਰਿਟੀਜ਼ ਦੀਆਂ ਸਮੱਸਿਆਵਾਂ ਬਾਰੇ ਕਦੇ ਕੋਈ ਚੱਜ ਹੱਲ ਦੀ ਗੱਲ ਅੱਜ ਤੱਕ ਨਾ ਕੀਤੀ ਆ ਤੇ ਨਾ ਹੀ ਉਹਦਾ ਇਹ ਏਜੰਡਾ। ਉਹ ਬਿਲਕੁਲ ਉਸੇ ਤਰੀਕੇ ਨਾਲ ਹੀ ਰਾਜਨੀਤੀ ਆ ਜਿਹੋ ਜਿਹੀ ਰਾਜਨੀਤੀ ਆਮ ਆਦਮੀ ਪਾਰਟੀ ਵੱਲੋਂ ਹੋ ਰਹੀ ਆ, ਉਹੋ ਜਿਹੀ ਜਿਹੜੀ ਹੈਗੀ ਆ ਬੀਜੇਪੀ ਵੱਲੋਂ ਹੋ ਰਹੀ ਆ। ਔਰ ਇਹ ਚੀਜ਼ਾਂ ਜਿਹੜੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ 130 ਕਰੋੜ ਲੋਕਾਂ ਨੂੰ ਮੁੱਖ ਰੱਖ ਕੇ ਕਿਹਾ ਜਾ ਰਿਹਾ ਕਿ ਆਪਣੀ ਸਰਕਾਰ ਆਮ ਆਦਮੀ ਪਾਰਟੀ ਦੀ ਆਪਣੀ ਸਰਕਾਰ ਜਿਹੜੀ ਹੈਗੀ ਆ ਵੀ ਅਸੀਂ ਨੌਜਵਾਨਾਂ ਨੂੰ ਜੀ ਮੁਫ਼ਤ ਸਹੂਲਤਾਂ ਦੇਵਾਂਗੇ ਜੀ, ਮੁਫ਼ਤ ਵਿੱਦਿਆ ਦੇਵਾਂਗੇ ਜੀ, ਤੇ ਇਦਾਂ ਦੇ ਬਹੁਤ ਸਾਰੇ ਏਜੰਡੇ ਜਿਹੜੇ ਨੇ ਕੇਜਰੀਵਾਲ ਵੱਲੋਂ ਉਭਾਰੇ ਜਾ ਰਹੇ ਨੇ ਜਿਹੜੇ ਲੋਕਾਂ ਨੂੰ ਬੜੇ ਪਸੰਦ ਆਉਂਦੇ ਆ, ਚੰਗੇ ਲੱਗਦੇ ਆ। ਉਹ ਇੱਕ ਸੇਲਜ਼ਮੈਨ ਬਹੁਤ ਗੁੱਡ ਆ, ਤੁਸੀਂ ਦੇਖਿਆ ਕਿ ਪੰਜਾਬ ਦੇ ਲੋਕਾਂ ਨੂੰ ਕਿਵੇਂ ਭਰਮਾਇਆ ਤੇ ਕਿਹਾ ਵੀ 24 ਘੰਟੇ ਦੇ ਵਿੱਚ ਬਰਗਾੜੀ ਦਾ ਵਹਿਵਲ ਕਾਂਡ ਦਾ ਇਨਸਾਫ਼ ਜਿਹੜਾ ਉਹ ਦੇ ਦੇਵਾਂਗੇ। ਜਿਵੇਂ ਕਿ ਜਿਹੜਾ ਸੀ ਕੈਪਟਨ ਉਹ ਕਹਿੰਦਾ ਸੀਗਾ ਕਿ ਅਸੀਂ ਇੰਨੇ ਦਿਨਾਂ ਦੇ ਵਿੱਚ ਸਹੁੰ ਚੱਕਦੇ ਹਾਂ ਖੁਟਕਾ ਸਾਹਿਬ ਦੀ ਨਸ਼ੇ ਦਾ ਲੱਕ ਭੰਨ ਦੇਵਾਂਗੇ, ਉਵੇਂ ਦੀ ਹੀ ਕਹਾਣੀ ਜਿਹੜੀ ਹੈਗੀ ਆ ਉਹ ਕੇਜਰੀਵਾਲ ਨੇ ਕੀਤੀ, ਨਾ ਕੈਪਟਨ ਨੇ ਵਾਅਦੇ ਪੂਰੇ ਕੀਤੇ ਸੀ ਨਾ ਕੇਜਰੀਵਾਲ ਕਰ ਰਿਹਾ। ਸੋ ਇਹ ਜਿਹੜਾ ਸਾਰਾ ਮਾਹੌਲ ਬਣਿਆ ਹੋਇਆ ਇਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਮੁਕਤ ਭਾਰਤ ਦੇ ਏਜੰਡੇ ਤਹਿਤ ਕੇਜਰੀਵਾਲ ਅਤੇ ਨਰਿੰਦਰ ਮੋਦੀ ਦੋਨੇ ਇੱਕ ਦੂਜੇ ਦੇ ਜੋਟੀਦਾਰ ਵਜੋਂ ਹੀ ਦੇਖੇ ਜਾ ਸਕਣਗੇ। ਸਾਡਾ ਕਾਂਗਰਸ ਨਾਲ ਕੋਈ ਹੇਜ ਨਹੀਂ, ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਵੇਂ ਦੇ ਮਾਹੌਲ ਜਿਹੋ ਜਿਹੇ ਹਾਲਾਤ ਕਾਂਗਰਸ ਵੇਲੇ ਹੋਏ ਨੇ, ਜਿਵੇਂ ਉਸ ਮੌਕੇ ਆਪਾਂ ਨੂੰ ਯਾਦ ਆ ਕਿ ਸਾਡੀ ਕੌਮ ਦੇ ਨਾਲ ਵਾਪਰਿਆ, ਖਾਸ ਤੌਰ ਤੇ 1984 ਦਾ ਸਾਲ ਅਸੀਂ ਕਦੇ ਭੁੱਲ ਹੀ ਨਹੀਂ ਸਕਦੇ। ਇਸ ਕਰਕੇ ਅਸੀਂ ਜਦੋਂ ਕਾਂਗਰਸ ਦੀ ਗੱਲ ਕਰਦੇ ਹਾਂ ਤਾਂ ਨਾਲ ਦੀ ਨਾਲ ਸਾਨੂੰ ਚੇਤੇ ਰੱਖਣਾ ਚਾਹੀਦਾ ਕਿ ਉਹੀ ਸਭ ਕੁਝ ਬੀਜੇਪੀ ਨੇ ਕੀਤਾ, ਉਹੀ ਸਭ ਕੁਝ ਆਮ ਆਦਮੀ ਪਾਰਟੀ ਦੇ ਰਾਗ ਭਾਗ ਵਿੱਚ ਹੋਣਾ। ਐਵੇਂ ਅਸੀਂ ਆਪਦੇ ਮਨ ਨੂੰ ਕੋਈ ਵਹਿਮ ਚ ਨਹੀਂ ਰੱਖਣਾ ਚਾਹੁੰਦੇ ਕਿ ਜੀ ਜਦੋਂ ਜਿਹੜਾ ਸੀਗਾ ਆਮ ਆਦਮੀ ਪਾਰਟੀ ਦਾ ਰਾਜ ਆਜੂ ਉਦੋਂ ਬੜੇ ਹਾਲਾਤ ਸੁਧਰ ਜਾਣਗੇ। ਇਹ ਵਹਿਮ ਜਿਹੜਾ ਸੀਗਾ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਸਾਡੇ ਸਿੱਖ ਸਫਾਂ ਦੇ ਵਿੱਚ ਵਿਚਰਦੇ ਲੋਕਾਂ ਨੂੰ ਹੋ ਗਿਆ ਸੀ, ਪੰਥਕ ਸਫਾਂ 'ਚ ਵਿਚਰਦੀਆਂ ਕਈ ਸ਼ਖਸੀਅਤਾਂ ਨੇ ਵਿੱਤੋਂ ਵੱਧ ਜ਼ੋਰ ਲਾ ਕੇ ਕੇਜਰੀਵਾਲ ਦਾ ਜਾਂ ਆਮ ਆਦਮੀ ਪਾਰਟੀ ਦਾ ਝੰਡਾ ਚੱਕਿਆ, ਖਰਚ ਪਾਣੀ ਵੀ ਦਿੱਤਾ,
ਤੇ ਜਦੋਂ ਆਮ ਆਦਮੀ ਪਾਰਟੀ ਨੇ ਪੰਥਕ ਲੋਕਾਂ ਦੇ ਪੈਸੇ ਨਾਲ ਪੈਰ ਲਾ ਲਏ ਪੰਜਾਬ ਦੇ ਵਿੱਚ ਉਹਨਾਂ ਦੇ ਐਮਪੀ ਜਿੱਤਣ ਲੱਗੇ ਹੁਣ ਤਾਂ ਸਰਕਾਰ ਬਣਾਉਣ ਤੱਕ ਆ ਗਏ ਹੁਣ ਅੱਜ ਦੀ ਤਰੀਕ ਵਿੱਚ ਉਹ ਸਾਰੇ ਦੇ ਸਾਰੇ ਸਿੱਖ ਭਰਾ ਜਿਹੜੇ ਨੇ ਉਹ ਬਹੁਤ ਸ਼ਰਮਿੰਦੇ ਨੇ ਕਿ ਅਸੀਂ ਕਿਹੋ ਜਿਹੀ ਧਿਰ ਨੂੰ ਕਿਹੋ ਜਿਹੇ ਲੋਕਾਂ ਨੂੰ ਸੱਤਾ ਵਿੱਚ ਲੈ ਆਉਂਦਾ ਬਾਦਲਕਿਆਂ ਨੂੰ ਤਾਂ ਅਸੀਂ ਗਲੋਂ ਲਾ ਲਿਆ ਕਾਂਗਰਸ ਵੀ ਅਸੀਂ ਹਰਾ ਲਈ ਪਰ ਬੀਜੇਪੀ ਅਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਮੈਚ ਬਣ ਕੇ ਰਹਿ ਗਿਆ ਆਉਣ ਵਾਲੇ ਦੌਰ ਦੇ ਵਿੱਚ ਕੋਈ ਨਵੀਂ ਧਿਰ ਸਾਹਮਣੇ ਉੱਭਰਦੀ ਦਿਖ ਨਹੀਂ ਰਹੀ ਸਾਡੀ ਇਸ ਪ੍ਰੋਗਰਾਮ ਦੇ ਵਿੱਚ ਵਾਰ ਵਾਰ ਬੇਨਤੀ ਰਹੀ ਆ ਅੱਜ ਵੀ ਕਰਦੇ ਆ ਕਿ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਮੌਕਾ ਸੰਭਾਲਣਾ ਚਾਹੀਦਾ ਇਸ ਵੇਲੇ ਸਿੱਖ ਸਫਾ ਦੇ ਵਿੱਚ ਬਹੁਤ ਵੱਡਾ ਖਲਾਵ ਆ ਜਿਹੜੇ ਲੋਕ ਬਾਦਲ ਦਲ ਤੋਂ ਨਾਰਾਜ਼ ਹੋ ਕੇ ਜਾਂ ਨਿਰਾਸ਼ ਹੋ ਕੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤੇ ਸੀ ਉਹ ਸਾਰੇ ਦੇ ਸਾਰੇ ਲੋਕ ਇਸ ਵੇਲੇ ਪੂਰੀ ਤਰ੍ਹਾਂ ਨਿਰਾਸ਼ ਹੋ ਚੁੱਕੇ ਨੇ ਆਮ ਆਦਮੀ ਪਾਰਟੀ ਤੋਂ ਉਹਨਾਂ ਨੂੰ ਯਕੀਨ ਹੋ ਚੁੱਕਿਆ ਕਿ ਇਹਨਾਂ ਤੋਂ ਕੁਛ ਨਹੀਂ ਹੋਣਾ ਹਵਾਣਾ ਜਿਹੋ ਜਿਹੇ ਸਕੈਂਡਲ ਜਿਸ ਤਰੀਕੇ ਦੇ ਹਲਕੇ ਨੀਵੇਂ ਦਰਜੇ ਦੀਆਂ ਜਿਹੜੀਆਂ ਕਰਤੂਤਾਂ ਆਮ ਆਦਮੀ ਪਾਰਟੀ ਦੀਆਂ ਸਾਹਮਣੇ ਆ ਰਹੀਆਂ ਨੇ ਉਹਨਾਂ ਨੂੰ ਦੇਖਦਿਆਂ ਸਾਫ਼ ਦਿਖ ਰਿਹਾ ਹੈਗਾ ਕਿ ਇਹ 92 ਵਿਧਾਇਕਾਂ ਵਾਲੀ ਜਿਹੜੀ ਆਮ ਆਦਮੀ ਪਾਰਟੀ ਨੇ ਸਰਕਾਰ ਇਹ ਕੋਈ ਬਹੁਤੀ ਲੰਮੇ ਅਰਸੇ ਲਈ ਚੱਲਣ ਵਾਲੀ ਨਹੀਂ ਇਹ ਤਾਂ ਹੋ ਸਕਦਾ ਕਿਸੇ ਵੱਡੇ ਘਟਨਾਕ੍ਰਮ ਕਰਕੇ ਵਿੱਚ ਵਿਚਾਲੇ ਭੜਾਕਾ ਪੈ ਜੇ ਪਰ ਜਿਹੜੀ ਸਾਡੇ ਲਈ ਚਿੰਤਾ ਕਰਨ ਵਾਲੀ ਗੱਲ ਆ ਉਹ ਇਹ ਆ ਕਿ ਸਾਡੀ ਕੌਮ ਦਾ ਸਾਡਾ ਪੱਖ ਰੱਖਣ ਵਾਲਾ ਖੇਤਰੀ ਜਿਹੜਾ ਇੱਕ ਕੋਈ ਦਲ ਵਾ ਉਹ ਉੱਭਰਨਾ ਚਾਹੀਦਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਜੀਤ ਸਿੰਘ ਮਾਨ ਤੇ ਉਹਨਾਂ ਦੇ ਸਾਥੀ ਇਸ ਪਾਸੇ ਧਿਆਨ ਨਹੀਂ ਦੇ ਰਹੇ ਹੋਣਾ ਤਾਂ ਇਹ ਚਾਹੀਦਾ ਕਿ ਉਹਨਾਂ ਨੂੰ ਪੰਜਾਬ ਦੇ ਹਰ ਘਰ ਹਰ ਪਿੰਡ ਵਿੱਚ ਪਹੁੰਚ ਕੇ ਆਪਦੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨਾ ਚਾਹੀਦਾ ਅਸੀਂ ਉਲਟ ਦੇਖ ਰਹੇ ਹਾਂ ਕਿ ਬਾਦਲ ਦਲ ਜਿਹੜਾ ਹਰ ਪਾਸਿਓਂ ਲੋਕਾਂ ਨੇ ਰੱਦ ਕੀਤਾ ਹੋਇਆ ਉਸ ਪਾਰਟੀ ਦੇ ਆਗੂ ਅਤੇ ਉਸ ਪਾਰਟੀ ਨਾਲ ਸੰਬੰਧਿਤ ਜਿਹੜਾ ਉਹਨਾਂ ਦਾ ਕੇਡਰ ਵਾ ਉਹ ਫੇਰ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਲੋਕਾਂ 'ਚ ਆਪਦੀ ਹਾਜ਼ਰੀ ਲਵਾਉਣ ਤੋਂ ਰਿਹਾ ਹੈ ਆ ਕੱਲ ਪਰਸੋਂ ਜਦੋਂ ਮਜੀਠੀਆ ਆਇਆ ਉਹਨਾਂ ਨੇ ਇਸ ਮੌਕੇ ਨੂੰ ਇਸ ਮਸਲੇ ਨੂੰ ਪੂਰਾ ਵਰਤਿਆ ਬੇਸ਼ੱਕ ਲਾਹਣਤਾ ਪਈਆਂ ਕਿ ਉਹ ਕੋਈ ਓਲੰਪਿਕ ਦਾ ਮੈਡਲ ਨਹੀਂ ਜਿੱਤ ਕੇ ਆਇਆ ਉਹ ਤਾਂ ਉੱਥੋਂ ਨਸ਼ਾ ਦੇ ਕੇਸ ਵਿੱਚੋਂ ਜਮਾਨ ਤੇ ਆਇਆ ਪਰ ਉਹਨਾਂ ਨੇ ਆਪਦੇ ਕੇਡਰ ਨੂੰ ਉਤਸ਼ਾਹਿਤ ਕਰਨ ਲਈ ਸਿਆਸਤ ਵਿੱਚ ਉਹਨਾਂ ਨੂੰ ਦੁਬਾਰਾ ਇਹ ਦਿਖਾਉਣ ਲਈ ਕਿ ਅਸੀਂ ਹੈਗੇ ਹਾਂ ਤਾਂ ਉਹਨਾਂ ਨੇ ਇਸ ਮੌਕੇ ਨੂੰ ਪੂਰਾ ਵਰਤਿਆ ਇੱਕ ਪਾਸੇ ਰੱਦ ਕੀਤੇ ਲੋਕ ਨੇ ਜਿਨ੍ਹਾਂ ਨੂੰ ਪੰਜਾਬ ਮੂੰਹ ਨਹੀਂ ਲਾਉਣ ਨੂੰ ਤਿਆਰ ਜਿਨ੍ਹਾਂ ਨੂੰ ਸਿੱਖ ਸਮਾਜ ਵਿੱਚ ਬੁਰੀ ਤਰ੍ਹਾਂ ਤਿਰਸਕਾਰ ਮਿਲ ਰਿਹਾ ਉਹ ਲੋਕ ਹਰ ਮੌਕਾ ਹਰ ਮੁੱਦਾ ਵਰਤ ਰਹੇ ਨੇ ਬਾਦਲ ਦਲ ਵਾਲੇ ਕਿ ਉਹ ਲੋਕਾਂ ਦੇ ਵਿੱਚ ਰੈਲੇਵੈਂਟ ਫਿਗਰ ਬਣੇ ਰਹਿਣ ਦੂਜੇ ਪਾਸੇ ਜਿਸ ਧਿਰ ਨੂੰ ਇਸ ਵੇਲੇ ਸਮੁੱਚਾ ਸਿੱਖ ਸਮਾਜ ਵੈਲਕਮ ਕਰਨ ਨੂੰ ਤਿਆਰ ਖੜਾ ਜਿਹਦੇ ਵੱਲ ਲੋਕਾਂ ਦੀਆਂ ਨਜ਼ਰਾਂ ਹੈਗੀਆਂ ਕਿ ਠੀਕ ਆ ਕਾਂਗਰਸ ਜਿਹੜੀ ਆ ਉਹਦੇ ਉੱਤੇ ਕਾਟੀ ਲੱਗ ਚੁੱਕੀ ਆ ਬੀਜੇਪੀ ਨੂੰ ਅਸੀਂ ਵੈਸੇ ਨੇੜੇ ਨਹੀਂ ਲੱਗਣ ਦੇਣਾ ਚਾਹੁੰਦੇ ਤੇ ਆਮ ਆਦਮੀ ਪਾਰਟੀ ਬਿਲਕੁਲ ਉਵੇਂ ਹੀ ਸਾਡੇ ਨਜ਼ਰਾਂ ਚੋਂ ਰੱਦ ਹੋ ਰਹੀ ਆ ਜਿਵੇਂ ਬਾਦਲ ਦਲ ਹੋਇਆ ਤੇ ਆਓ ਮਾਨ ਦਲ ਵਾਲਿਓ ਸਾਡੇ ਘਰਾਂ ਦਰਾਂ ਦੇ ਵਿੱਚ ਤੁਹਾਡੇ ਝੰਡੇ ਝੂਲਣੇ ਚਾਹੀਦੇ ਆ ਪਰ ਇਸ ਮੌਕੇ ਅਸੀਂ ਇਸ ਗੱਲ ਦੇ ਉੱਤੇ ਬਹੁਤ ਜ਼ਿਆਦਾ ਸਾਨੂੰ ਔਖਾ ਲੱਗ ਰਿਹਾ ਇਹ ਗੱਲ ਕਹਿੰਦਿਆਂ ਹੋਇਆਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜੋ ਆਸਾਂ ਸੀਗੀਆਂ ਉਹਦੇ ਉੱਤੇ ਪੂਰਾ ਨਹੀਂ ਉਤਰ ਰਹੇ ਹੋਣਾ ਤਾਂ ਇਹ ਚਾਹੀਦਾ ਕਿ ਘਰ ਘਰ ਦਰ ਦਰ ਪਹੁੰਚ ਜਾਣ ਹੁਣ ਉਹਨਾਂ ਨੂੰ ਤਾਂ ਲੋਕਾਂ ਦੇ ਵਿੱਚ ਥਾਂ ਥਾਂ ਦੇ ਉੱਤੇ ਧਰਨੇ ਮੁਜ਼ਾਹਰੇ ਪ੍ਰੋਗਰਾਮ ਜਾਂ ਹੋਰ ਹਰ ਸੰਭਵ ਤਰੀਕੇ ਨਾਲ ਆਪਦੀ ਪਹੁੰਚ ਬਣਾਉਣੀ ਚਾਹੀਦੀ ਹੈ ਪਰ ਜਿਨ੍ਹਾਂ ਨੂੰ ਲੋਕ ਰੱਦ ਕਰੀ ਬੈਠੇ ਆ ਉਹ ਕੋਈ ਮੌਕਾ ਖਿਝਾ ਨਹੀਂ ਰਿਹਾ ਤੇ ਮਾਨਦਲ ਵਾਲੇ ਘਰੋਂ ਨਿਕਲ ਨਹੀਂ ਰਿਹਾ ਇਹਨਾਂ ਨੂੰ ਚੰਗਾ ਲੱਗੇ ਮਾੜਾ ਲੱਗੇ ਸਾਰੇ ਸੰਸਾਰ ਦੇ ਵਿੱਚ ਇਹਨਾਂ ਦੇ ਸਪੋਰਟਰ ਜਿਹੜੇ ਹਮਾਇਤੀ ਬੈਠੇ ਨੇ ਉਹਨਾਂ ਨੂੰ ਹੱਥ ਬੰਨ ਕੇ ਬੇਨਤੀ ਆ ਕਿ ਅੱਗੇ ਤਾਂ ਤੁਹਾਡਾ ਇਹ ਕਹਿ ਕੇ ਖੜਾ ਛੁੱਟ ਜਾਂਦਾ ਰਿਹਾ ਕਿ ਜੀ ਸਾਨੂੰ 1991-92 ਚ ਵੋਟਾਂ 'ਚ ਜਿੱਤਣ ਨਹੀਂ ਦਿੱਤਾ ਸਾਨੂੰ ਜੀ ਖਾੜਕੂਆਂ ਨੇ ਲੈ ਲਿਆ ਅਸੀਂ ਤਾਂ ਜੀ ਉਦੋਂ ਸਰਕਾਰ ਬਣਾ ਜਾਣੀ ਸੀ ਪਰ ਅਸੀਂ ਹੁਣ ਦੱਸਦੇ ਹਾਂ ਕਿ ਜਿਹੜਾ ਕੁਛ ਪਹਿਲਾਂ ਬੀਤ ਗਿਆ ਸੋ ਬੀਤ ਗਿਆ ਪਰ ਹੁਣ ਲੋਕ ਜਿਹੜੇ ਨੇ ਉਹ ਸਾਰੇ ਪਾਸਿਆਂ ਤੋਂ ਨਿਰਾਸ਼ ਤੇ ਮਾਯੂਸ ਹੋ ਜਾਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਮੌਕਾ ਦੇ ਸਕਦੇ ਪਰ ਲੈਣ ਜੋਗੇ ਤਾਂ ਬਣੀਏ ਜੇ ਆਪਾਂ ਕਹੀਏ ਵੀ ਘਰੇ ਬੈਠਿਆਂ ਨੂੰ ਇਹ ਠੀਕ ਆ ਕਿ ਆਪਾਂ ਨੂੰ ਸੰਗਰੂਰ ਦੇ ਵਿੱਚ ਇੱਕ ਜਿਹੜਾ ਹੈਗਾ ਬੜੀ ਚੰਗੀ ਤੇ ਬੜੀ ਇਹਦੀ ਲੋੜ ਸੀਗੀ ਉਹ ਜਿੱਤ ਹਾਸਲ ਹੋਈ ਹੈ ਪਰ ਅਜੇ ਜੇ ਕਹੀਏ ਵੀ ਏਦਾਂ ਹੀ ਸਾਰੇ ਪੰਜਾਬ ਵਿੱਚ ਹੋ ਜੂ ਇਹ ਮੁਸ਼ਕਲ ਆ ਸਾਨੂੰ ਲੋਕਾਂ ਦੇ ਕੋਲ ਜਾਣਾ ਪਊ ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂਆਂ ਨੂੰ ਵਰਕਰਾਂ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਮੌਕੇ ਨੂੰ ਸੰਭਾਲੋ ਤੇ ਦੂਜੇ ਪਾਸੇ ਗੱਲ ਇੱਕ ਫਿਰ ਚੇਤੇ ਆ ਗਈ ਕਿ ਜਿਹੜੀ ਇਹ ਬਲਕੀਸ ਮਾਨੋ ਨੂੰ ਜਿਸ ਤਰੀਕੇ ਨਾਲ ਇਹ ਬੇਇਨਸਾਫੀ ਹੋ ਰਹੀ ਹੈ ਜੇ ਇਸ ਗੱਲ ਦੇ ਉੱਤੇ 2002 ਦੇ ਵਿੱਚ ਜਦੋਂ ਇਹ ਹੋਇਆ ਸਾਰਾ ਕਤਲੇਆਮ ਉਸ ਮੌਕੇ ਮੈਨੂੰ ਯਾਦ ਆ ਵੀ ਲੁਧਿਆਣੇ ਇੱਕ ਨਾਟਕ ਜਿਹੜਾ ਸੀਗਾ ਅਸੀਂ ਦੇਖਣ ਗਏ ਕਿੱਥੇ ਹੈ ਖਾਲਸਾ ਉਹਦਾ ਸਿਰਲੇਖ ਸੀਗਾ ਉਸ ਪ੍ਰੋਗਰਾਮ ਦੇ ਵਿੱਚ ਨਾਟਕ ਦੇ ਵਿੱਚ
गुजरात के मुसलमान जिहड़े ने वो आपस में सलाह मशवरा करते दिखाए गए कि चलो आपां हुण अमृतसर चलीए ते उत्थे जाके आपदी इंसाफ लई बेनती करिए, क्योंकि जिस तरीके नाल किसे वेले मजलूमां नमाणियां नताणियां दी बाह फड़ी सी नौवें पातशाह ने, उस हिंदू कश्मीरी पंडिता दा जिस तरीके नाल साथ सहयोग दिता सी ते शहादत हुई आ नौवें पातशाह दी, उवें साडा भी उत्थे पूरा साडी गल सुनी जाऊगी, सानू जिहड़ा हैगा इंसाफ आ ਉਹ ਮਿਲੇਗਾ। ਸੋ ਜਦੋਂ ਉਹ ਸਾਰੇ ਦੇ ਸਾਰੇ ਲੋਕ ਆਪਸ ਵਿੱਚ ਵਾਰਤਾਲਾਪ ਕਰਦੇ ਆ, ਉੱਥੇ ਉਹ ਪ੍ਰਾਤਨ ਹਿਸਟਰੀ ਦੇ ਸਾਰੇ ਪੱਖ ਦੱਸਦੇ ਆ ਤੇ ਜਿਹੜਾ ਇੱਕ ਉਮਰ ਦਰਾਜ ਮੁਸਲਮਾਨ ਭਰਾ ਬਣਾਇਆ ਹੁੰਦਾ ਉਹਦੇ 'ਚ, ਉਹ ਇਸ ਗੱਲ ਨੂੰ ਕਹਿੰਦਾ ਕਿ ਇਹ ਖਾਲਸਾ ਕੌਮ ਜਿਹੜੀ ਹੈ ਇਹ ਉਸੇ ਨੌਵੇਂ ਪਾਤਸ਼ਾਹ ਦੇ ਸਪੁੱਤਰ ਦਸ਼ਮੇਸ਼ ਪਾਤਸ਼ਾਹ ਨੇ ਸਿਰਜੀ ਆ, ਤੇ ਇਹਨਾਂ ਦੇ ਧਰਮ ਦਾ ਸਿਧਾਂਤ ਵਾ ਇਹ ਕਿ ਜਿਹੜਾ ਸ਼ਸਤਰ ਵਾ ਉਹ ਜਰਵਾਣੇ ਦੀ ਭੱਖਿਆ ਲਈ ਤੇ ਇਹ ਮਜ਼ਲੂਮ ਦੀ ਰੱਖਿਆ ਲਈ ਲੜਨ ਨੂੰ ਤਿਆਰ ਰਹਿੰਦੇ ਨੇ, ਉਹ ਸਾਨੂੰ ਬੇਝਿਜਕ ਹੋ ਕੇ ਉੱਥੇ ਜਾਣਾ ਚਾਹੀਦਾ। ਉਸ ਗੱਲ ਤੋਂ ਬਾਅਦ ਜਦੋਂ ਇਹ ਸਾਰੇ ਦੇ ਸਾਰੇ ਲੋਕ ਅੱਗੇ ਨਾਟਕ ਵਿੱਚ ਅੰਮ੍ਰਿਤਸਰ ਪਹੁੰਚਦੇ ਆ ਤਾਂ ਜਿਹੜੇ ਆਗੂਆਂ ਨੂੰ ਮਿਲਦੇ ਆ ਸਿੱਖਾਂ ਦੇ ਭੇਸ ਵਿੱਚ ਜਿਹੜੇ ਉੱਥੇ ਕਰੈਕਟਰ ਬਣਾਏ ਹੋਏ ਸੀਗੇ, ਉਹ ਲੋਕ ਜਿਹੜੇ ਨੇ ਇਹਨਾਂ ਨਾਲ ਦਗਾ ਕਰਦੇ ਆ ਤੇ ਧੋਖਾ ਕਰਕੇ ਉਹ ਇਹਨਾਂ ਨੂੰ ਅਡਵਾਨੀ ਵਰਗੇ ਵੇਸ਼ਭੂਸ਼ਾ ਵਾਲਾ ਇੱਕ ਹੁੰਦਾ ਉੱਥੇ ਉਹਦੇ ਹਵਾਲੇ ਕਰ ਦਿੰਦੇ ਆ, ਤੇ ਜਦੋਂ ਇਹ ਲੋਕ ਸਾਰਿਆਂ ਦਾ ਕਤਲ ਹੋਣੇ ਹੁੰਦੇ ਨੇ, ਮਾਰਨਾ ਹੁੰਦਾ ਇਹਨਾਂ ਨੂੰ ਉਹਨਾਂ ਦੁਸ਼ਟਾਂ ਨੇ, ਉਸ ਮੌਕੇ ਉਹ ਵਾਰ ਵਾਰ ਸਾਹਮਣੇ ਆ ਕੇ ਕਹਿ ਰਹੇ ਹੁੰਦੇ ਨੇ ਕਿ ਗੁਰੂ ਦਾ ਉਹ ਖਾਲਸਾ ਜਿਹੜਾ ਸਾਨੂੰ ਦੱਸਿਆ ਗਿਆ ਸੀ ਉਹ ਇਹ ਨਹੀਂ ਹੋ ਸਕਦੇ, ਪਰ ਉਹ ਖਾਲਸਾ ਕਿੱਥੇ ਆ, ਕਿੱਥੇ ਹੈ ਖਾਲਸਾ। ਸੋ ਇਹ ਉਸ ਨਾਟਕ ਦੇ ਰਾਹੀਂ ਦੱਸਿਆ ਗਿਆ ਸੀਗਾ ਕਿ ਬੀਜੇਪੀ ਨੇ ਅਕਾਲੀ ਬਾਦਲ ਦਲ ਦੇ ਲੀਡਰਾਂ ਦੇ ਨਾਲ ਮੇਲਜੋਲ ਕਰਨ ਤੋਂ ਬਾਅਦ ਭਾਰਤ ਦੀ ਧਰਤੀ ਉੱਤੇ ਘੱਟ ਗਿਣਤੀ ਜਾਂ ਸਤਾਏ ਹੋਏ ਲੋਕਾਂ ਦੀ ਆਸ ਆ ਜਿਹੜੀ ਉਹ ਖਤਮ ਕਰ ਦਿੱਤੀ ਆ, ਅੱਗੇ ਤਾਂ ਨੌਵੇਂ ਪਾਤਸ਼ਾਹ ਮੌਕੇ ਜਾਂ ਉਸ ਤੋਂ 18ਵੀਂ ਸਦੀ ਦੇ ਵਿੱਚ ਜਦੋਂ ਲੋਕਾਂ ਨੂੰ ਕੋਈ ਤਕਲੀਫ ਹੁੰਦੀ ਸੀ ਉਹ ਭੱਜ ਕੇ ਸਿੰਘਾਂ ਕੋਲ ਆਉਂਦੇ ਸੀ ਤੇ ਸਿੰਘ ਜਾਂ ਗੁਰੂ ਘਰ ਜਿਹੜਾ ਸੀਗਾ ਉਹਨਾਂ ਦਾ ਹੱਲ ਕਰਦਾ ਸੀ, ਪਰ ਹੁਣ ਜੇਕਰ ਕੋਈ ਦੁਖੀ ਤੇ ਮਜ਼ਲੂਮ ਜਿਹੜਾ ਹੈ ਉਹ ਦਰਬਾਰ ਸਾਹਿਬ ਵੱਲ ਨੂੰ ਅੰਮ੍ਰਿਤਸਰ ਵੱਲ ਨੂੰ ਆਏ ਤਾਂ ਇੱਥੇ ਥਾਂ ਥਾਂ ਦੇ ਉੱਤੇ ਬਾਦਲ ਦਲੀਆਂ ਦਾ ਕਬਜ਼ਾ ਤੇ ਬਾਦਲ ਦਲ ਜਿਹੜਾ ਹੈ ਉਹ ਬਿਨਾਂ ਸ਼ਰਤ ਸਮਰਥਨ ਆ ਜਿਹੜਾ ਉਹ ਬੀਜੇਪੀ ਨੂੰ ਦੇਈ ਬੈਠਾ। ਉਹਨਾਂ ਦਿਨਾਂ ਦੇ ਵਿੱਚ ਇਹ ਨਾਟਕ ਦੇਖਣ ਤੋਂ ਬਾਅਦ ਅਸੀਂ ਆਪਸ ਵਿੱਚ ਚਰਚਾ ਕਰਦੇ ਸੀ, ਉਹ ਸਾਰੇ ਦਰਾਂ ਘਰਾਂ 'ਚ ਚੱਲਦੀ ਸੀ ਕਿ ਬਿਨਾਂ ਸ਼ਰਤ ਸਮਰਥਨ ਵਾਲੀ ਕਹਾਣੀ ਕੀ ਹੋਈ। ਅਸਲ ਵਿੱਚ ਤਾਂ ਇਹ ਸੀ ਕਿ ਬਾਦਲ ਦਲੀਆਂ ਨੂੰ ਲੱਗਦਾ ਸੀਗਾ ਕਿ ਜੇਕਰ ਅਸੀਂ ਸ਼ਰਤਾਂ ਸ਼ੁਰਤਾਂ ਰੱਖੀਆਂ ਫਿਰ ਕੰਮ ਖਰਾਬ ਹੋ ਜਾਊਗਾ ਤੇ ਨਹੀਂ ਸਾਡੀ ਸਰਕਾਰ ਭੰਗ ਨਾ ਕਰ ਦੇਣ ਕਿਤੇ, ਕਿਉਂਕਿ ਪਹਿਲਾਂ ਕਾਂਗਰਸ ਪਾਰਟੀ ਵਾਲੇ ਹਰ ਵਾਰੀ 5 ਸਾਲ ਪੂਰੇ ਨਹੀਂ ਸੀ ਹੋਣ ਦਿੰਦੇ, ਸਰਕਾਰ ਪਹਿਲੇ ਤੋੜ ਦਿੰਦੇ ਸੀਗੇ। ਸੋ ਇਸ ਗੱਲ ਤੋਂ ਡਰਦਿਆਂ ਨੇ ਇਹਨਾਂ ਨੇ ਆਖਿਆ ਵੀ ਆਪਾਂ ਜਾਂ ਵੀ ਰਵਿੜੋ ਆਪਾਂ ਬਿਨਾਂ ਸ਼ਰਤ ਸਮਰਥਨ ਦੇ ਦਿੰਦੇ। ਤੇ ਚੱਕਰ ਇਹ ਆ ਵੀ ਜੇ ਸਰਕਾਰ ਪੰਜਾਬ ਚੋਂ ਟੁੱਟਦੀ ਵੀ ਤਾਂ ਬੀਜੇਪੀ ਦੀ ਵੀ ਤਾਂ ਨਾਲ ਹੀ ਟੁੱਟਦੀ, ਜਿਸ ਬੀਜੇਪੀ ਨੂੰ ਪੰਜਾਬ ਦੇ ਵਿੱਚ ਜਿਹਦੇ ਕਮਲ ਦੇ ਫੁੱਲ ਨੂੰ ਕੋਈ ਜਾਣਦਾ ਵੀ ਨਹੀਂ ਸੀ, ਉਸ ਬੀਜੇਪੀ ਦੇ ਪੈਰ ਲਵਾਉਣ ਵਾਲੀ ਇਹ ਬਾਦਲ ਦਲ ਵਾਲੇ ਆ, ਤੇ ਬਾਦਲ ਦਲ ਦੀ ਸਰਕਾਰ ਜਿਹੜੀ ਆ ਤੋੜਨ ਦੇ ਕੋਈ ਬਹੁਤੇ ਆਸਾਰ ਜਾਂ ਕੋਈ ਗੱਲ ਹੈ ਨਹੀਂ ਸੀ, ਪਰ ਇਹਨਾਂ ਨੇ ਡਰਦਿਆਂ ਨੇ ਬਿਨਾਂ ਸ਼ਰਤ ਸਮਰਥਨ ਵਾਲੀ ਗੱਲ ਤੋਰਤੀ। ਤੇ ਕਦੇ ਵੀ ਸਿੱਖ ਹਿੱਤਾਂ ਦੀ ਸਿੱਖ ਜਜ਼ਬਾਤਾਂ ਦੀ ਪੈਰਵਾਈ ਨਹੀਂ ਕੀਤੀ, ਕਦੇ ਦਿੱਲੀ ਤੋਂ ਨਾਗਪੁਰ ਤੋਂ ਜਿਹੜੇ ਪੰਥ ਉੱਤੇ ਹਮਲੇ ਹੁੰਦੇ ਸੀ ਉਹਨਾਂ ਦੀ ਕਦੇ ਗੱਲ ਨਹੀਂ ਕੀਤੀ, ਪੰਜਾਬ ਦੇ ਜਿਹੜੇ ਮਸਲੇ ਸੀਗੇ ਜਿਨ੍ਹਾਂ ਕਰਕੇ ਏਡਾ ਵੱਡਾ ਘਾਣ ਹੋਇਆ ਸੀ ਜਾਂ ਅਨੰਦਪੁਰ ਦੇ ਮਤੇ ਦੀਆਂ ਮੰਗਾਂ ਸੀਗੀਆਂ ਇਹਨਾਂ ਨੇ ਕਦੇ ਗੱਲ ਨਹੀਂ ਕੀਤੀ। ਉਲਟਾ ਜੇਕਰ ਕਦੇ ਜਿਹੜਾ ਕਿ ਨਦਰਬੰਦ ਸਿੰਘਾਂ ਉੱਤਰਾਖੰਡ ਜਾਂ ਹੋਰ ਕਿਸੇ ਮਸਲੇ ਉੱਤੇ ਅਡਵਾਨੀ ਨੇ ਜਾਂ ਵਾਜਪੇਈ ਨੇ ਕਦੇ ਗੱਲ ਛੇੜੀ ਵੀ ਤਾਂ ਇਹਨਾਂ ਨੇ ਉਲਟਾ ਇਹ ਭਾਵ ਦਿੱਤੇ ਆ ਬਾਦਲ ਪਰਿਵਾਰ ਨੇ ਕਿ ਜੇ ਇਹੋ ਜਿਹੇ ਮਸਲੇ ਹੱਲ ਹੋ ਗਏ ਤਾਂ ਸਾਡੇ ਲਈ ਔਖਾ ਹੋ ਜੂ, ਜੇ ਤੁਸੀਂ ਇਹ ਜਿਹੜੇ ਕਾਂਗਰਸ ਪਾਰਟੀ ਵੇਲੇ ਦੇ ਸਤਾਏ ਹੋਏ ਖਾੜਕੂ ਜੁਝਾਰੂ ਜਾਂ ਸਿੱਖ ਬੰਦੀ ਜਿਹੜੇ ਆ ਇਹਨਾਂ ਨੂੰ ਜੇ ਰਿਹਾਈਆਂ ਦਿੱਤੀਆਂ ਇਹ ਸਾਡੇ ਲਈ ਵਿਪਤਾ ਬਣਨਗੇ। ਹੁਣ ਇਹ ਗੱਲਾਂ ਸਾਰੀਆਂ ਲੋਕਾਂ ਦੇ ਚਰਚਾ 'ਚ ਨੇ ਗਈਆਂ। ਉਸ ਮੌਕੇ ਕੋਈ ਬਿਰਲਾ ਟਾਵਾ ਬੰਦਾ ਸੀ ਜਿਹੜਾ ਇਹ ਗੱਲ ਦੱਸਦਾ ਸੀਗਾ ਕਿ ਬਾਦਲ ਦਲ ਤੋਂ ਕੋਈ ਆਸ ਨਾ ਰੱਖੋ। ਤੋਂ ਬਾਦਲ ਦਲ ਨੇ ਭਾਜਪਾ ਦੇ ਨਾਲ ਮੇਲ ਮਿਲਾਪ ਕਰਦਿਆਂ ਹੋਇਆਂ ਜਿਸ ਤਰੀਕੇ ਨਾਲ ਕੌਮ ਦੇ ਹਿੱਤਾਂ ਦੇ ਉਲਟ ਭੁਗਤ ਕੇ ਆਪਦਾ ਪੂਰਾ ਪੂਰਾ ਮੁੱਲ ਪਵਾਇਆ ਕਿ 5 ਸਾਲ ਰਾਜ ਕਰਨਾ ਸੀ, ਇਸੇ ਗੱਲ ਦੇ ਵਿੱਚੋਂ ਬਾਅਦ 'ਚ ਸੁਖਬੀਰ ਬਾਦਲ ਫੜਾ ਮਾਰਦਾ ਹੁੰਦਾ ਸੀ ਕਿ ਅਸੀਂ 25 ਸਾਲ ਰਾਜ ਕਰਾਂਗੇ, ਕਿਉਂਕਿ ਇਹਨਾਂ ਨੂੰ ਲੱਗਦਾ ਸੀਗਾ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਤਾਂ ਹੁਣ ਸਫਾਇਆ ਹੋ ਚੁੱਕਾ ਤੇ ਬੀਜੇਪੀ ਤੇ ਬਾਦਲ ਦਲ ਤੋਂ ਬਗੈਰ ਕੋਈ ਹੋਰ ਧਿਰ ਹੈ ਨਹੀਂ ਗੀ ਜਿਹੜੀ ਸਭ ਤੋਂ ਵੱਧ ਵੋਟਾਂ ਲੈ ਸਕੇ ਤੇ ਅਸੀਂ ਜਿਹੜੀ ਆ ਵੋਟ
ਇੰਨੀ ਕੁ ਲੈ ਜਾ ਕਰਾਂਗੇ ਕਿ ਸਾਡਾ ਹਰ ਵਾਰੀ ਰਾਜਭਾਗ ਜਿਹੜਾ ਹੈਗਾ ਉਹ ਬਣੇ। ਤੋਂ ਇਸ ਗੱਲ ਦੇ ਵਿੱਚ ਜਿਹੜਾ ਇਹ ਸੀ ਕਿ ਅਸੀਂ ਦਿੱਲੀ 'ਚ ਬਿਨਾਂ ਸ਼ਰਤ ਸਮਰਥਨ ਲਈ ਰੱਖੀਏ, ਪੰਜਾਬ 'ਚ ਹਰ ਵਾਰੀ 5 ਸਾਲ ਲਈ ਸਾਡੀ ਰਾਜ ਦੀ ਜਿਹੜੀ ਹੈਗੀ ਆ ਉਹ ਸਰਕਾਰ ਉਹ ਪੂਰੀ ਚੱਲ ਜਾ ਕਰੂਗੀ। ਉਹਨਾਂ ਦਿਨਾਂ ਦੇ ਵਿੱਚ ਸਾਨੂੰ ਯਾਦ ਆ ਕਿ ਅਸੀਂ ਦਿੱਲੀ ਕਿਸੇ ਕੰਮ ਗਏ ਤਾਂ ਜਿਹੜਾ ਗੁਰਦੁਆਰਾ ਰਕਾਬਗੰਜ ਸਾਹਿਬ ਆ ਉਹਦੀ ਕੰਧ ਉੱਤੇ ਬਾਹਰ ਕਾਲੇ ਜੇ ਪੇਨ ਨਾਲ ਲਿਖਿਆ ਹੋਇਆ ਸੀਗਾ, ਉਦੋਂ ਜਿਹੜੀ ਜੈਲਲਤਾ, ਮਾਇਆਵਤੀ ਜਾਂ ਹੋਰ ਜਿਹੜੀਆਂ ਕਈ ਲੀਡਰ ਸੀਗੇ ਉਹ ਉਹਨਾਂ ਦੀ ਚਰਚਾ ਸੀਗੀ ਕਿ ਉਹਨਾਂ ਨੇ ਜਿਹੜੀ ਵਾਜਪੇਈ ਵਾਲੀ ਅਡਵਾਨੀ ਵਾਲੀ ਸਰਕਾਰ ਸੀਗੀ ਬੀਜੇਪੀ ਦੀ ਉਹਦੇ ਸਾਹਮਣੇ ਪੂਰਾ ਡਟ ਕੇ ਜਿਹੜਾ ਹੈਗਾ ਆਪਦੇ ਹਿੱਤਾਂ ਦੀ ਰਾਖੀ ਕੀਤੀ। ਇੱਕ ਪਾਸੇ ਜੈਲਲਤਾ ਵਰਗੇ ਜਾਂ ਦੱਖਣ ਭਾਰਤੀ ਜਿਹੜੇ ਸਿਆਸਤਦਾਨ ਆ ਸਾਰੇ ਉਹ ਆਪਦੇ ਸੂਬੇ ਦੀ ਬੋਲੀ, ਧਰਮ ਅਤੇ ਸੱਭਿਆਚਾਰ ਦੀ ਰਾਖੀ ਲਈ ਪੂਰਾ ਡਟਦੇ ਰਹੇ। ਇੱਕ ਪਾਸੇ ਤਾਂ ਜੈਲਲਤਾ ਜਾਂ ਹੋਰ ਲੀਡਰ ਸੀ ਜਿਨ੍ਹਾਂ ਨੇ ਫੋਕ ਵਜਾ ਕੇ ਆਪਦੇ ਲੋਕਾਂ ਦਾ ਪੱਖ ਪੂਰਿਆ, ਦੂਜੇ ਪਾਸੇ ਸਾਡੇ ਬਾਦਲ ਦਲ ਵਾਲੇ ਸੀ ਜਿਨ੍ਹਾਂ ਨੇ ਕਦੇ ਵੀ ਇਹੋ ਜਿਹੀ ਗੱਲ ਨਹੀਂ ਕੀਤੀ। ਉਦੋਂ ਜਿਹੜੀ ਮੈਂ ਗੱਲ ਦੱਸਣ ਲੱਗਿਆ ਉੱਥੇ ਕੰਧ ਉੱਤੇ ਲਿਖਿਆ ਹੁੰਦਾ ਸੀਗਾ ਬਈ ਬਾਦਲ ਸਾਹਿਬ ਦਿੱਲੀ ਆਓ, ਇੱਥੇ ਜੈਲਲਤਾ ਵਰਗੀਆਂ ਤੋਂ ਸਿੱਖੋ ਵੀ ਕਿਵੇਂ ਆਪਦੇ ਲੋਕਾਂ ਦੇ ਆਪਦੇ ਧਰਮ ਦੇ ਮਸਲੇ ਹੱਲ ਕੀਤੇ ਜਾਂਦੇ ਆ, ਕਿਵੇਂ ਆਪਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਕੀਤੀ ਜਾਂਦੀ ਹੈ। ਸੋ ਬਾਦਲ ਦਲ ਨੇ ਜਾਂ ਬਾਦਲ ਪਰਿਵਾਰ ਨੇ ਇੱਕ ਨਿਕਾਤੀ ਪ੍ਰੋਗਰਾਮ ਰੱਖਿਆ ਕਿ ਆਪਾਂ ਤਾਂ ਬਸ ਭਾਜਪਾ ਨੂੰ ਬਿਨਾਂ ਸ਼ਰਤ ਸਮਰਥਨ ਦੇਣਾ, ਸਿੱਖਾਂ ਦੇ ਜਾਂ ਸਿੱਖੀ ਦੇ ਕਿਸੇ ਮਸਲੇ ਦੀ ਤਾਂ ਗੱਲ ਛੱਡੋ, ਪੰਜਾਬ ਦੇ ਕਿਸੇ ਮਸਲੇ ਬਾਰੇ ਵੀ ਆਪਾਂ ਇਹਨਾਂ ਨਾਲ ਗੱਲ ਨਹੀਂ ਕਰਨੀ। ਸੋ ਰਿਜ਼ਲਟ ਇਹ ਨਿਕਲਿਆ ਕਿ ਜਿਹੜਾ ਬੀਜੇਪੀ ਹੈ ਉਹਨਾਂ ਨੂੰ ਇਹਨਾਂ ਦੀ ਅਹਿਮੀਅਤ ਜਾਂ ਲੋੜ ਕਦੇ ਕੋਈ ਮਹਿਸੂਸ ਹੀ ਨਹੀਂ ਹੋਈ ਵੀ ਕਿਉਂਕਿ ਇਹ ਕਿਹੜਾ ਕੋਈ ਸ਼ਰਤ ਸਮਰਥਨ ਦਿੰਦੇ ਆ। ਦੂਜੇ ਪਾਸੇ ਜਿਹੜੇ ਪੰਜਾਬ ਤੋਂ ਬਾਹਰਲੀਆਂ ਸਿਆਸੀ ਧਿਰਾਂ ਸੀਗੀਆਂ ਜਿਹੜੀਆਂ ਇਸ ਗੱਠਜੋੜ ਦਾ ਹਿੱਸਾ ਸੀ ਉਹਨਾਂ ਨੇ ਆਪਦੀਆਂ ਸ਼ਰਤਾਂ ਦੇ ਤਹਿਤ ਪੂਰਾ ਮਿਥ ਕੇ ਜਿਹੜਾ ਸੀਗਾ ਸੌਦਾ ਕੀਤਾ ਤੇ ਗੱਠਜੋੜ ਦੇ ਵਿੱਚ ਆਪਦਾ ਜਿਹੜਾ ਧਰਮ ਸੀ ਗੱਠਜੋੜ ਦਾ ਉਹ ਵੀ ਨਿਭਾਇਆ। ਪਰ ਜਦੋਂ ਵੀ ਕਿਤੇ ਉਹਨਾਂ ਨੂੰ ਲੱਗਦਾ ਸੀ ਤਾਂ ਇਹ ਗੱਲ ਜਿਹੜੇ ਬੀਜੇਪੀ ਦੇ ਲੀਡਰ ਸੀਗੇ ਉਹਨਾਂ ਨੂੰ ਅਹਿਸਾਸ ਕਰਾਇਆ ਜਾਂਦਾ ਸੀਗਾ ਕਿ ਇਹ ਜਿਹੜੀ ਹੈਗਾ ਸਮਰਥਨ ਵਾਪਸ ਲੈ ਲੈਣਗੇ। ਕੱਲੀ ਬਾਦਲ ਦਲ ਵਾਲੀ ਧਿਰ ਵਾ ਜਿਹਦੇ ਬਾਰੇ ਉਹਨਾਂ ਨੂੰ ਪੂਰਾ ਭਰੋਸਾ ਸੀਗਾ ਵੀ ਇਹ ਨਹੀਂ ਕਿਤੇ ਜਾਣਗੇ। ਸੋ ਜਿਹੜਾ ਇਸ ਤਰੀਕੇ ਦਾ ਕੋਈ ਸਿਆਸੀ ਸੋਚ ਵਾਲਾ ਸੰਗਠਨ ਹੋਵੇ ਜਾਂ ਆਗੂ ਹੋਣ ਉਹਨਾਂ ਦੀ ਕੋਈ ਕਦੇ ਵੀ ਕਦਰ ਨਹੀਂ ਹੁੰਦੀ। ਸੋ ਇਹ ਆਪਦੇ ਆਪ ਦੀ ਜੋ ਮਰਜ਼ੀ ਬਣੇ ਫਿਰਦੇ ਰਹੇ ਹੁਣ, ਪਰ ਜਿਹੋ ਜਿਹੀ ਸਿਆਸੀ ਭਲਵਾਨਾਂ ਦੀ ਜਾਂ ਸਿਆਸੀ ਲੀਡਰਾਂ ਦੀ ਜਿਹੜਾ ਉਸ ਬੀਜੇਪੀ ਵਾਲਾ ਗੱਠਜੋੜ ਸੀ ਬਾਕੀਆਂ ਦੀ ਕਦਰ ਸੀ ਉਹ ਕਦੇ ਵੀ ਬਾਦਲ ਦਲ ਦੀ ਬਣੀ ਨਹੀਂ ਹੈਗੀ। ਤੇ ਉਹਦਾ ਰਿਜ਼ਲਟ ਇਹ ਨਿਕਲਿਆ ਕਿ ਦਿਨੋਂ ਦਿਨ ਬਾਦਲ ਦਲ ਦੇ ਆਗੂ ਆ ਜਿਹੜੇ ਉਹ ਇੱਕ ਇੱਕ ਦੋ ਦੋ ਕਰਕੇ ਵਫਾਦਾਰੀਆਂ ਬਦਲਦੇ ਰਹੇ ਤੇ ਉਹ ਸਿੱਧੇ ਫਿਰ ਬੀਜੇਪੀ 'ਚ ਚਲੇ ਜਾਏ ਵੀ ਜੇ ਅਸੀਂ ਕੰਮ ਹੀ ਬੀਜੇਪੀ ਤੋਂ ਕਰਾਉਣੇ ਆ ਤਾਂ ਫਿਰ ਅਸੀਂ ਬੀਜੇਪੀ ਦੇ ਵਿੱਚ ਚਲੇ ਅਸੀਂ ਬਾਦਲ ਦਲ ਤੋਂ ਧਾਰਾ ਲੈਣੀ ਆ। ਸੋ ਇਸ ਵੇਲੇ ਬਹੁਤ ਵੱਡੀ ਗਿਣਤੀ ਦੇ ਵਿੱਚ ਬਾਦਲ ਦਲ ਦੇ ਆਗੂ ਆ ਜਿਹੜੇ ਉਹ ਬੀਜੇਪੀ ਦੇ ਵਿੱਚ ਜਾਂ ਤਾਂ ਜਾ ਰਹੇ ਨੇ ਜਾਂ ਉਹ ਚਲੇ ਜਾਣਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਾਰਟੀ ਦਾ ਜਿਹੜਾ ਉਹ ਬੇੜਾ ਗਰਕ ਹੁੰਦਾ ਦਿਖ ਰਿਹਾ ਤੇ ਸਿਆਸੀ ਪੱਖੋਂ ਜੇ ਇਹਨਾਂ ਨੂੰ ਦੇਖਿਆ ਜਾਵੇ ਤਾਂ ਡੇਰਾ ਸਰਸਾ ਦਾ ਸਾਥ ਇਸੇ ਕਰਕੇ ਦਿੰਦੇ ਰਹੇ ਵੀ ਕਿਤੇ ਭਾਜਪਾ ਨਾਲ ਨਾਰਾਜ਼ ਹੋ ਜੇ। ਪਰ ਭਾਜਪਾ ਵਾਲਿਆਂ ਨੇ ਕੀ ਕੀਤਾ, ਜਦੋਂ ਤਾਂ ਉਹ ਡੇਰਾ ਮੁਖੀ ਜਿਹੜਾ ਸੀਗਾ ਵਿਵਾਦਾਂ ਤੋਂ ਬਾਹਰ ਸੀਗਾ ਉਦੋਂ ਵੀ ਉਹਦਾ ਸਾਥ ਸਹਿਯੋਗ ਦਿੱਤਾ, ਉਦੋਂ ਵੀ ਉਹਦੀ ਵੋਟ ਬੈਂਕ ਨੂੰ ਪੂਰੇ ਨੂੰ ਵਰਤਿਆ, ਜਦੋਂ ਉਹ ਵਿਵਾਦਾਂ 'ਚ ਫਸਿਆ ਉੱਤੇ ਕੇਸ ਬਣਿਆ ਉਹਨੂੰ ਜੇਲ੍ਹ ਯਾਤਰਾ ਵੀ ਕਰਵਾ ਦਿੱਤੀ, ਉਦੋਂ ਉਹਨਾਂ ਨੇ ਡੇਰੇ ਦੇ ਵਿਰੋਧੀਆਂ ਨੂੰ ਖੁਸ਼ ਕਰ ਲਿਆ ਵੀ ਦੇਖੋ ਜੀ ਚੱਕ ਕੇ ਜੇਲ੍ਹ 'ਚ ਮਾਰਿਆ, ਤੇ ਜਦੋਂ ਉਹ ਜੇਲ੍ਹ 'ਚ ਆ ਤਾਂ ਹੁਣ ਉਹਨੂੰ ਪੈਰੋਲ ਦੇ ਕੇ ਡੇਰੇ ਦੇ ਜਿਹੜੇ ਸਮਰਥਕ ਨੇ ਉਹਨਾਂ ਦੀ ਵੋਟ ਆ ਜਿਹੜੀ ਉਹ ਫਿਰ ਬੀਜੇਪੀ ਵਾਲੇ ਲੈ ਗਏ। ਬੀਜੇਪੀ ਵਾਲਿਆਂ ਨੇ ਡੇਰੇ ਦੇ ਬਾਰੇ ਕਦੇ ਵੀ ਇੱਕ ਨੀਤੀ ਨਹੀਂ ਰੱਖੀ ਕਿ ਬਸ ਤੇਰੇ ਹੀ ਆ, ਉਹਨਾਂ ਨੇ ਸਦਾ ਇਹ ਰੱਖਿਆ ਕਿ ਇਹਦੀ ਵੋਟ ਕਿਵੇਂ ਲੈਣੀ ਹੈ। ਜਦੋਂ ਡੇਰੇ ਸਰਸੇ ਦੀ ਵੋਟ ਬੀਜੇਪੀ ਵਾਲਿਆਂ ਨੂੰ ਇਹਦਾ ਸਾਥ ਦੇ ਕੇ ਮਿਲਦੀ ਸੀ ਉਦੋਂ ਵੀ ਉਹਨਾਂ ਨੇ ਵੋਟ ਲਈ, ਜਦੋਂ ਜੇਲ੍ਹ 'ਚ ਸੱਟ ਕੇ ਵੋਟ ਮਿਲਦੀ ਸੀ ਉਹ ਵੀ ਉਹਨਾਂ ਨੇ ਲੈ ਲਈ, ਤੇ ਜਦੋਂ ਪੈਰੋਲ ਦਿਖਾ ਕੇ ਵੋਟ ਮਿਲਦੀ ਸੀ ਉਹ ਵੀ ਲੈ ਲਈ। ਇਹ ਤਾਂ ਉਹਨਾਂ ਦੀ ਸਿਆਸੀ ਚਤਰਾਈ ਹੋਈ। ਪਰ ਇੱਧਰ ਕੀ ਆ, ਪਹਿਲਾਂ ਤਾਂ ਇਸ ਡੇਰਾ ਸਰਸਾ ਵਾਲਿਆਂ ਨੇ ਸਿੱਖ ਜਮਾਤਾਂ ਨੂੰ ਲਾਂਬੂ ਲਾਏ, ਸਿੱਖਾਂ ਨੂੰ ਦੁਖੀ ਕੀਤਾ, ਉਦੋਂ ਬਾਦਲ ਦਲ ਵਾਲੇ ਡੇਰਾ ਸਰਸਾ ਦੇ ਹਮਾਇਤ ਵਿੱਚ ਖੜੇ ਸੀ। ਫਿਰ ਉਹਨਾਂ ਨੇ ਬੇਅਦਬੀਆਂ ਕਰਤੀਆਂ, ਉਹਨਾਂ ਨੇ ਸਿੱਖਾਂ ਨੂੰ ਜਲੀਲ ਕੀਤਾ, ਤੇ ਬਾਦਲ ਦਲ ਇੰਨਾ ਜ਼ਿਆਦਾ ਡੇਰਾ ਸਰਸਾ ਦੇ ਹੱਕ ਵਿੱਚ ਡਟ ਗਿਆ ਕਿ ਸ਼੍ਰੋਮਣੀ ਕਮੇਟੀ ਨੇ ਵੀ ਬੇਅਦਬੀ ਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਸਲੇ ਉੱਤੇ ਇੱਥੇ ਮਤਾ ਤੱਕ ਨਹੀਂ ਪਾਸ ਕੀਤਾ, ਉਲਟਾ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕੀਤੀ। ਸ਼੍ਰੋਮਣੀ ਅਕਾਲੀ ਦਲ ਦੇ, ਬਾਦਲ ਦਲ ਦੇ, ਸ਼੍ਰੋਮਣੀ ਕਮੇਟੀ ਦੇ ਬਹੁਤ ਸਾਰੇ ਲੀਡਰਾਂ ਦੇ ਆਗੂਆਂ ਦੇ ਨਾਂ ਹੇਠ ਝੂਠੇ ਸੱਚੇ ਇਸ਼ਤਿਹਾਰ ਛਾਪੇ ਗਏ।
1 ਕਰੋੜ ਰੁਪਈਆ ਗੁਰੂ ਦੀ ਗੋਲਕ ਦਾ ਡੇਰਾ ਸਰਸਾ ਦੇ ਹੱਕ ਵਿੱਚ ਸਿੱਖ ਜਜ਼ਬਾਤਾਂ ਦੇ ਖਿਲਾਫ ਜਿਹੜਾ ਹੈਗਾ ਵਰਤਣ ਦਾ ਗਨਾਹ ਉਹ ਬਾਦਲ ਦਲ ਨੇ ਕੀਤਾ। ਤੇ ਇਹ ਸਾਰਾ ਕੁਝ ਕਰਨ ਕਰਾਉਣ ਤੋਂ ਬਾਅਦ ਅਖੀਰ ਉਹ ਹੁਕਮਨਾਮਾ ਵੀ ਰੱਦ ਕਰਨਾ ਪੈ ਗਿਆ ਜਿਹਦੀ ਵਕਾਲਤ ਕਰਦਿਆਂ ਨੇ 1 ਕਰੋੜ ਖਰਚਿਆ ਸੀ। ਉਸ ਤੋਂ ਬਾਅਦ ਵਿੱਚ ਡੇਰਾ ਸਰਸਾ ਦੀ ਬੋਰਡ ਨੂੰ ਤਰਜੀਹ ਦਿੱਤੀ, ਸਿੱਖ ਹਿੱਤਾਂ ਦੀ ਸਿੱਖ ਜਜ਼ਬਾਤਾਂ ਦੀ ਪਰਵਾਹ ਨਹੀਂ ਕੀਤੀ। ਤੇ ਉਧਰ ਹਾਲ ਇਹ ਬਣਿਆ ਕਿ ਬਾਦਲ ਦਲ ਦੀ ਬੋਰਡ ਜਿਹੜੀ ਡੇਰਾ ਸਰਸਾ ਵਾਲਿਆਂ ਦੀ ਸੀ ਉਹ ਵੀ ਨਹੀਂ ਮਿਲੀ ਤੇ ਉਹ ਬੀਜੇਪੀ ਨੂੰ ਪੈ ਗਈ। ਤੋ ਇਹ ਜਿਹੜਾ ਇਹਨਾਂ ਦਾ ਸਿਆਸੀ ਤੌਰ ਦੇ ਉੱਤੇ ਇਹੋ ਜਿਹੇ ਜਿਹੜੇ ਚੰਦ ਚੜ੍ਹੇ ਆ ਇਹਨਾਂ ਨੇ ਕਿ ਬਰਗਾੜੀ ਕਰ ਲਓ, ਬਹਿਬਲ ਕਾਂਡ ਕਰ ਲਓ, ਇਹੋ ਜਿਹੇ ਕਈ ਕਲੰਕ ਜਿਹੜੇ ਨੇ ਉਹ ਡੇਰਾ ਸਰਸਾ ਕਰਕੇ ਲਗਾਉਣ ਤੋਂ ਬਾਅਦ ਅੱਜ ਨਾ ਤਾਂ ਡੇਰਾ ਸਰਸਾ ਨੂੰ ਛੱਡ ਰਹੇ ਆ, ਜਦੋਂ ਕਿ ਸਾਫ਼ ਪਤਾ ਕਿ ਜੇ ਪੰਥਕ ਏਜੰਡਾ ਅਪਣਾਉਣਾ ਜਾਂ ਸਿੱਖਾਂ ਦੇ ਵਿੱਚ ਆਪਦਾ ਆਧਾਰ ਬਣਾਉਣਾ ਤਾਂ ਸਭ ਤੋਂ ਪਹਿਲੀ ਤਾਂ ਗੱਲ ਹੀ ਇਹ ਆ ਕਿ ਡੇਰਾ ਸਰਸਾ ਦੇ ਖਿਲਾਫ਼ ਬੋਲਣਾ ਪੈਣਾ। ਪਰ ਡੇਰਾ ਸਰਸਾ ਦੀ ਵੋਟ ਤੇ ਤਾਂ ਅੱਜ ਵੀ ਅੱਖ ਰੱਖੀ ਬੈਠੇ ਨੇ, ਸਿੱਖਾਂ ਦੇ ਵੋਟ ਦੀ ਕੋਈ ਚਿੰਤਾ ਨਹੀਂ। ਉਹ ਇਹੋ ਜਿਹੇ ਮਾਹੌਲ ਦੇ ਵਿੱਚ ਇਹਨਾਂ ਦੇ ਜਿਹੜੇ ਆਗੂ ਨੇ ਬਹੁਤ ਸਾਰੇ ਜਿਨ੍ਹਾਂ ਨੇ ਲੋਕਾਂ 'ਚ ਵਿਚਰਨਾ ਉਹ ਕਹਿੰਦੇ ਨੇ ਕਿ ਜੇਕਰ ਅਸੀਂ ਸੈਣੀ ਦਾ, ਬਰਗਾੜੀ ਦਾ, ਬਹਿਬਲ ਦਾ, ਸਰਸਾ ਦਾ ਵਿਰੋਧ ਨਹੀਂ ਕਰਦੇ ਫਿਰ ਅਸੀਂ ਆਪਦੇ ਲੋਕਲ ਲੋਕਾਂ ਦੇ ਵਿੱਚ ਇਹਨਾਂ ਦਾ ਬਾਦਲ ਦਲੀਆਂ ਦਾ ਤਾਂ ਲੀਡਰਾਂ ਦਾ ਤਾਂ ਸਰਜੂ, ਇਹਨਾਂ ਕੋਲ ਤਾਂ ਅਰਬਾਂ ਖਰਬਾਂ ਰੁਪਈਆ ਵਾ, ਇਹਨਾਂ ਬਾਦਲ ਪਰਿਵਾਰ ਵਾਲਿਆਂ ਦਾ ਕੀ ਜਾਣਾ। ਜੇਕਰ ਇਹ 2-4 ਵਾਰੀ ਅਗਲੀ ਵਾਰ ਇਲੈਕਸ਼ਨ ਨਾ ਵੀ ਜਿੱਤਣਾ ਤਾਂ ਬਾਦਲ ਪਰਿਵਾਰ ਦਾ, ਮਜੀਠੀਆ ਪਰਿਵਾਰ ਦਾ ਕੁਛ ਨਹੀਂ ਜਾਣਾ, ਪਰ ਅਸੀਂ ਮਾਰੇ ਜਾਵਾਂਗੇ। ਸੋ ਜਿਹੜੇ ਮੋਕੇ ਲੀਡਰ ਨੇ ਬਾਦਲ ਦਲ ਦੇ ਹੇਠਲੇ ਦਬਕੇ ਦੇ ਦੂਜੀ ਤੀਜੀ ਕਲਾਸ ਦੇ ਉਹ ਸਾਰੇ ਦੇ ਸਾਰੇ ਇਸ ਵੇਲੇ ਬੀਜੇਪੀ ਨੂੰ ਜੁਆਇਨ ਕਰਨ ਨੂੰ ਤਿਆਰ ਬੈਠੇ ਆ। ਤੋ ਇਹੋ ਜਿਹੇ ਮਾਹੌਲ ਦੇ ਵਿੱਚ ਬਾਦਲ ਦਲ ਦੀ ਇਹ ਜਿਹੜੀ ਨੀਤੀ ਆ ਕਿ ਜੀ ਅਸੀਂ ਤਾਂ ਡੇਰਾ ਸਰਸਾ ਦਾ ਸਾਥ ਦੇਣਾ ਚਾਹੇ ਸਿੱਖ ਸਾਰੇ ਦੇ ਸਾਰੇ ਖਿਲਾਫ਼ ਹੋ ਜਾਣ, ਉਹ ਇਹਨਾਂ ਨੂੰ ਬਹੁਤ ਮਹਿੰਗੀ ਪੈ ਰਹੀ। ਇਸ ਵੇਲੇ ਹਾਲਾਤ ਇਹ ਨੇ ਕਿ ਜਿਹੜੇ ਇਹਨਾਂ ਨੇ ਸੋਸ਼ਲ ਮੀਡੀਆ ਤੇ ਬਾਦਲ ਦਲ ਨੇ ਭਰਤੀ ਕੀਤੇ ਸੀ ਆਪਦੇ ਹੱਕ 'ਚ ਬੋਲਣ ਲਈ, ਅੱਜ ਉਹਨਾਂ ਨੂੰ ਵੀ ਕੋਈ ਰਾਹ ਨਹੀਂ ਲੱਭ ਰਿਹਾ ਕਿ ਅਸੀਂ ਕਿਵੇਂ ਕਹੀਏ ਕਿ ਜੀ ਜਿਹੜਾ ਹੈਗਾ ਬਾਦਲ ਦਲ ਦੀ ਸਪੋਰਟ ਬਿਲਕੁਲ ਅੱਜ ਵੀ ਉਵੇਂ ਆ। ਜਦੋਂ ਬਰਗਾੜੀ ਜਾਂ ਬਹਿਬਲ ਕਾਂਡ ਦੇ ਬਾਰੇ ਸਿੱਖ ਲਿਖਦੇ ਸੀ ਤਾਂ ਬਹੁਤ ਸਾਰੇ ਲੋਕ ਸੀ ਜਿਹੜੇ ਕਿਰਾਏ ਤੇ ਭਰਤੀ ਕੀਤੇ ਹੋਏ ਆ ਬਾਦਲ ਦਲ ਨੇ, ਇੱਥੋਂ ਤੱਕ ਕਿ ਦਮਦਮੀ ਟਕਸਾਲ ਨਾਲ ਸੰਬੰਧਿਤ ਬਹੁਤ ਸਾਰੇ ਲੋਕ ਸੀਗੇ ਜਿਹੜੇ ਧੜਾ ਧੜ ਉਹਨਾਂ ਸਿੱਖਾਂ ਨੂੰ ਗਾਲਾਂ ਕੱਢਦੇ ਸੀ, ਮਾੜਾ ਚੰਗਾ ਬੋਲਦੇ ਸੀਗੇ ਕਿ ਬਰਗਾੜੀ ਅਤੇ ਬਹਿਬਲ ਲਈ ਬਾਦਲ ਪਰਿਵਾਰ ਨੂੰ ਜਾਂ ਬਾਦਲ ਦਲ ਨੂੰ ਨਿਸ਼ਾਨਾ ਨਾ ਬਣਾਓ। ਅੱਜ ਦੀ ਤਰੀਕ ਵਿੱਚ ਉਹਨਾਂ ਸਾਰਿਆਂ ਦਾ ਬੜਾ ਔਖਾ ਹੋਇਆ ਪਿਆ ਕਿਉਂਕਿ ਉਹਨਾਂ ਲੋਕਾਂ ਨੂੰ ਇਸ ਗੱਲ ਤੇ ਬੜੀ ਔਖੀ ਘੜੀ ਦੇਖਣੀ, ਕਸੂਤੀ ਸਥਿਤੀ ਬਣੀ ਹੋਈ ਕਹਿ ਦਈਏ ਵੀ ਉਹਨਾਂ ਨੂੰ ਸਾਫ਼ ਦਿਖ ਰਿਹਾ ਕਿ ਦਮਦਮੀ ਟਕਸਾਲ ਦੇ ਵੀ ਟਕਸਾਲ ਦੇ ਮੁਖੀ ਨੇ ਵੀ ਬਾਦਲ ਕਿਆਂ ਨੂੰ ਉਹਨਾਂ ਦੀਆਂ ਉਹਦੀਆਂ ਕਰਤੂਤਾਂ ਲਈ ਗਲਤ ਕਹਿ ਦਿੱਤਾ ਹੋਇਆ। ਸੋ ਇਹੋ ਜਿਹੇ ਮਾਹੌਲ ਦੇ ਵਿੱਚ ਜਦੋਂ ਸਾਰੇ ਪਾਸਿਆਂ ਤੋਂ ਬਾਦਲ ਦਲ ਨੂੰ ਇੰਨੀ ਘੇਰਾਬੰਦੀ ਹੋ ਚੁੱਕੀ ਆ, ਇੰਨੀ ਨਮੋਸ਼ੀ ਵਾਲੀ ਸਥਿਤੀ ਗੱਲ ਬਣੀ ਹੋਈ ਆ, ਉਸ ਮੌਕੇ ਜਦੋਂ ਮਾਨ ਦਲ ਵਾਲੇ ਇਸ ਮੌਕੇ ਨੂੰ ਵਰਤਦੇ ਨਹੀਂ ਹੈਗੇ ਤਾਂ ਸਾਨੂੰ ਬੜਾ ਦੁੱਖ ਹੁੰਦਾ ਕਿ ਇੱਕ ਪਾਸੇ ਤਾਂ ਬੀਜੇਪੀ ਵਾਲੇ ਨੇ ਜਿਹੜੇ ਲਾਲਪੁਰੇ ਨੂੰ ਵੱਡੇ ਤੋਂ ਵੱਡਾ ਅਹੁਦਾ ਦੇ ਕੇ ਸਿੱਖਾਂ ਨੂੰ ਦਰਸਾ ਰਹੇ ਆ ਕਿ ਅਸੀਂ ਤੁਹਾਡੇ ਬੜੇ ਜਿਹੜੇ ਹੈਗੇ ਆ ਚਹੇਤੇ ਆ, ਤੁਹਾਡਾ ਅਸੀਂ ਬੜਾ ਦਰਦ ਰੱਖਦੇ ਹਾਂ, ਤੇ ਦੂਜੇ ਪਾਸੇ ਸਾਡੇ ਬੰਦੇ ਆ ਜਿਹੜੇ ਇਸ ਮੌਕੇ ਦੀ ਨਜਾਕਤ ਨੂੰ ਨਹੀਂ ਸਮਝ ਰਹੇ। ਕਹਿੰਦੇ ਆ ਵੀ ਜਦੋਂ ਬਾਂਦਰ ਫੜਨਾ ਹੋਵੇ ਨਾ ਕੁੱਜੇ ਦੇ ਵਿੱਚ ਛੋਲੇ ਪਾ ਕੇ ਰੱਖ ਦਿੰਦੇ ਆ, ਬਾਂਦਰ ਆਉਂਦਾ ਉਹ ਮੁੱਠੀ ਭਰ ਲੈਂਦਾ, ਮੁੱਠੀ ਖੋਲਦਾ ਨੀਗਾ ਵੀ ਛੋਲੇ ਦੇ ਵਿੱਚੋਂ ਨਿਕਲ ਜਾਣ, ਤੇ ਉਹ ਮੁੱਠੀ ਬੰਦ ਕਰਕੇ ਕੁੱਜਾ ਜਿਹੜਾ ਹੁੰਦਾ ਥੱਲੇ ਦੱਬਿਆ ਹੁੰਦਾ ਤੇ ਉਹ ਕੁੱਜੇ ਦੇ ਵਿੱਚ ਫਸ ਜਾਂਦਾ ਤੇ ਕੁੱਜੇ ਦੇ ਵਿੱਚ ਹੱਥ ਫਸਾਈ ਬੈਠੇ ਨੂੰ ਹੀ ਉਹਨੂੰ ਨਿੱਕੇ ਜੇ ਨੂੰ ਜਿਹੜੇ ਹੈਗੇ ਆ ਮਦਾਰੀ ਜਾਂ ਸ਼ਿਕਾਰੀ ਉਹ ਫੜ ਲੈਂਦੇ ਆ ਤੇ ਫਿਰ ਉਹ ਮਦਾਰੀ ਦੇ ਇਸ਼ਾਰਿਆਂ ਤੇ ਨੱਚਣ ਲਈ ਮਜਬੂਰ ਹੋ ਜਾਂਦਾ। ਜਿਹੜੇ ਉਹਦੇ ਲੀੜੇ ਕੱਪੜੇ ਜੇ ਪਵਾ ਕੇ ਬਾਂਦਰ ਬਾਂਦਰੀ ਦਾ ਕੌਸ਼ਲ ਖੋਣ ਵਾਲੇ ਲਈ ਫਿਰਦੇ ਹੁੰਦੇ ਆ ਉਹਨੂੰ ਹੋ ਸਕਦਾ ਲੱਗਦਾ ਹੋਵੇ ਕਿ ਮੈਨੂੰ ਬੈਠੇ ਬਿਠਾਏ ਨੂੰ ਹਰ ਚੀਜ਼ ਮਿਲਦੀ ਆ ਬੜੀਆਂ ਮੌਜਾਂ ਨੇ, ਪਰ ਜਿਹੜੇ ਬਾਂਦਰ ਆਜ਼ਾਦ ਹੋਣਗੇ ਜਿਹੜੇ ਪਰਾਂ ਨੇ ਉਦੋਂ ਦੇਖਦੇ ਹੋਣਗੇ ਕਦੇ ਵੀ ਇਹ ਤਮਾਸ਼ੇ ਦਿਖਾਉਂਦਾ ਕਰਦਾ ਮਦਾਰੀ ਦੇ ਜਾਲ 'ਚ ਫਸ ਕੇ ਉਹਦਾ ਮਜ਼ਾਕ ਹੀ ਉਡਾਉਂਦੇ ਹੋਣਗੇ, ਪਰ ਉਹਨੂੰ ਲੱਗਦਾ ਹੋਣਾ ਕਿ ਮੈਂ ਬੜੀਆਂ ਇੱਛਾ ਕਰਦਾ। ਇਹੋ ਜਿਹਾ ਹਾਲ ਹੀ ਲਾਲਪੁਰੇ ਵਰਗਿਆਂ ਦਾ, ਇਹੋ ਜਿਹੇ ਬਹੁਤ ਸਾਰੇ ਲੋਕ ਨੇ ਜਿਹੜੇ ਰਾਸ਼ਟਰਪਤੀ ਬਣ ਗਿਆ ਸੀ ਜਿਵੇਂ ਗਿਆਨੀ ਜੈਲ ਸਿੰਘ, ਜਾਂ ਇਹ ਕਹਿੰਦੇ ਆ ਜੀ ਬੜੀ ਵੱਡੀ ਤੋਪ ਬਣ ਗਈ ਅੱਜ ਕੱਲ੍ਹ। ਤੋ ਇਹ ਬੀਜੇਪੀ ਦੇ ਵਿੱਚ ਜਾਂ ਕਾਂਗਰਸ ਵਿੱਚ ਜਾਂ ਮੁਲਕ ਦੇ ਸਿਸਟਮ ਦੇ ਵਿੱਚ ਵੱਡੇ ਅਹੁਦਿਆਂ ਤੇ ਚਲੇ ਜਾਣ ਤੋਂ ਬਾਅਦ ਇਹ ਸਮਝਣਾ ਕਿ ਅਸੀਂ ਬੜੀ ਵੱਡੀ ਤੋਪ ਬਣ ਗਏ ਆ ਇਹ ਆਪਦੇ ਆਪ ਨੂੰ ਧੋਖਾ ਦੇਣ ਵਾਲੀ ਗੱਲ ਆ। ਅਸਲ ਵਿੱਚ ਉਹ ਕੌਮ ਦੇ ਖਿਲਾਫ਼ ਇਹਨਾਂ ਬੰਦਿਆਂ ਨੂੰ ਵਰਤਦੇ ਆ, ਜਦੋਂ ਜਦੋਂ ਵੀ ਕੋਈ ਵੱਡੇ ਅਹੁਦੇ ਤੇ ਗਿਆ ਉਦੋਂ ਉਦੋਂ ਹੀ ਸਿੱਖਾਂ ਦਾ ਘਾਣ ਹੋਇਆ। ਤੇ ਅੰਤ ਵਿੱਚ ਇੱਕ ਜ਼ਰੂਰੀ ਜਿਹੜੀ ਗੱਲ ਆ ਉਹ ਕਰੀਏ ਕਿ ਪਿੱਛੇ ਦੇ ਜਦੋਂ ਅਕਾਲ ਤਖ਼ਤ ਸਾਹਿਬ ਤੋਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀਗਾ ਕਿ ਸਿੱਖਾਂ ਨੂੰ ਆਬਾਦੀ ਵਧਾਉਣ ਦੇ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ ਤਾਂ ਉਸ ਮੌਕੇ ਬੜਾ ਵਿਰੋਧ ਹੋਇਆ ਸੀ। ਜਿਹੜੇ ਬੰਦੇ ਹਰ ਮੌਕੇ ਸਿੱਖਾਂ ਨੂੰ ਭੰਡਦੇ ਨਿੰਦਦੇ ਰਹਿੰਦੇ ਆ
ਉਹਨਾਂ ਨੇ ਕਿਹਾ ਜੀ ਔਰਤ ਕੋਈ ਬੱਚੇ ਜਮਾਉਣ ਵਾਲੀ ਮਸ਼ੀਨ, ਬੜਾ ਕੁਝ ਹੋਇਆ ਸੀ। ਖੈਰ ਉਹ ਜਿਹੜੀਆਂ ਗੱਲਾਂ ਨੇ ਉਹ ਤਾਂ ਆਪਦੀ ਥਾਂ ਤੇ ਆ, ਪਰ ਹੁਣ ਰੂਸ ਦੇ ਰਾਸ਼ਟਰਪਤੀ ਨੇ ਵੀ ਕਿਹਾ ਕਿ 10 ਬੱਚੇ ਪੈਦਾ ਕਰਨ ਵਾਲੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਮਤਲਬ ਅਸੀਂ ਜਿਹੜਾ 13 ਲੱਖ ਰੁਪਏ ਜਿਹੜੇ ਹੈਗੇ ਆ ਬਣਦੇ ਆ ਵੀ ਉਹ ਉਹਨਾਂ ਨੂੰ ਦੇਣੇ ਆ, ਦੇਣਗੇ। ਹੁਣ ਉੱਥੇ ਆਬਾਦੀ ਇੰਨੀ ਘੱਟ ਗਈ ਆ ਵੀ ਉੱਥੇ ਉਹਨਾਂ ਨੂੰ ਇਹ ਐਲਾਨ ਕਰਨਾ ਪੈ ਰਿਹਾ। ਸੋਚਣ ਵਾਲੀ ਗੱਲ ਇਹ ਹੈ ਵੀ ਉੱਥੇ ਕਿੰਨੀ ਕੁ ਆਬਾਦੀ ਘੱਟ ਗਈ ਹੋਣੀ ਆ, ਜਿੰਨਾ ਕੁ ਸਾਡੇ ਕੋਲੇ, ਬਾਕੀ ਤਾਂ ਵੇਖ ਨੂੰ ਜਾਣੇ, ਜਿੰਨਾ ਕੁ ਡਾਟਾ ਇੱਥੇ ਸਾਡੇ ਪੰਜਾਬੀ ਜਾਂ ਭਾਰਤੀ ਮੀਡੀਆ ਚ ਆਇਆ ਉਹ ਕੋਈ ਇੰਨਾ ਇਹ ਨਹੀਂ ਹੈਗਾ ਵੀ ਕਰੋੜਾਂ ਚ ਘੱਟ ਗਈ, ਹਿਸਾਬ ਸਿਰ ਦੀ ਗੱਲ ਹੀ ਆ। ਪਰ ਜੇਕਰ ਕੁਛ ਲੱਖਾਂ ਦੇ ਵਿੱਚ ਆਬਾਦੀ ਦੇ ਘਾਟੇ ਤੋਂ ਬਾਅਦ ਰੂਸ ਦੇ ਸਿਸਟਮ ਨੂੰ ਇਹ ਲੱਗ ਰਿਹਾ ਕਿ ਸਾਨੂੰ ਆਬਾਦੀ ਵਧਾਉਣੀ ਚਾਹੀਦੀ ਆ, ਇਨਾਮ ਰੱਖ ਰਹੇ ਨੇ ਵੀ ਇੰਨੇ ਪੈਸੇ ਦੇਵਾਂਗੇ, ਤਾਂ ਆਪਾਂ ਆਪਦੀ ਕੌਮ ਬਾਰੇ ਸੋਚੋ। ਸਾਡੀ ਸਿੱਖ ਕੌਮ ਦਾ ਇੱਕ ਤਾਂ ਸਾਨੂੰ ਜਿਹੜਾ ਆਹ ਪਰਿਵਾਰ ਨਿਯੋਜਨ ਦਾ ਨਾਰਾ ਭਾਰਤ ਨੇ ਦਿੱਤਾ, ਉਹ ਬਾਕੀ ਸਾਰੀਆਂ ਕੌਮਾਂ ਨੇ ਤਾਂ ਨਹੀਂ ਮੰਨਿਆ। ਹਿੰਦੂ ਕੌਮ ਦੀ ਆਬਾਦੀ ਵੀ ਪਹਿਲੇ ਉਹਨਾਂ ਦੀ ਗਿਣਤੀ ਬਹੁਤ ਆ ਤੇ ਮੁਸਲਮਾਨਾਂ ਨੇ ਵੀ ਪਰਵਾਹ ਨਹੀਂ ਕੀਤੀ, ਪਰ ਸਾਡੇ ਕੌਮ ਦੇ ਲੋਕਾਂ ਨੇ ਇੱਕ ਜਾਂ ਦੋ ਬੱਚਿਆਂ ਤੇ ਗੱਲ ਲੈ ਜਾਂਦੀ, ਹੁਣ ਤਾਂ ਇੱਕ ਵੀ ਇੱਕ ਤੇ ਗੱਲ ਆ ਗਈ। ਤੇ ਦੂਜੀ ਇਹ ਆ ਕਿ ਸਾਡੇ ਪਿਛਲੇ ਸਿੱਖ ਸੰਘਰਸ਼ ਵਿੱਚ ਬੜਾ ਨੁਕਸਾਨ ਹੋਇਆ, ਸ਼ਹੀਦੀਆਂ ਹੋਈਆਂ, ਬੰਦੇ ਮਾਰੇ ਗਏ, ਗਿਣਤੀ ਘਟੀ। ਤੀਜਾ ਜਿਹੜਾ ਇਹ ਆ ਕਿ ਸਾਡਾ ਹੁਣ ਪ੍ਰਵਾਸ ਹੋ ਰਿਹਾ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਬਾਹਰਲੇ ਮੁਲਕਾਂ ਨੂੰ ਸਾਡਾ ਇੱਥੋਂ ਜਿਹੜਾ ਭਾਈਚਾਰਾ ਉਹ ਜਾ ਰਿਹਾ। ਚੌਥੀ ਗੱਲ ਇਹ ਆ ਕਿ ਨਸ਼ਿਆਂ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨਾਲ ਨਸਲਕੁਸ਼ੀ ਹੋ ਰਹੀ ਹੈ। ਕੁੱਲ ਮਿਲਾ ਕੇ ਸਾਡੀ ਕੌਮ ਨੂੰ ਵੀ ਰੂਸ ਵਾਂਗੂ ਸੋਚਣਾ ਚਾਹੀਦਾ, ਜੇ ਉੱਥੇ ਕੁਛ ਲੱਖਾਂ ਦੀ ਗਿਣਤੀ ਦੇ ਮਗਰੋਂ ਉੱਥੋਂ ਦੀ ਸਰਕਾਰ ਚਿੰਤਤ ਹੋਈ ਆ, ਤਾਂ ਸਾਨੂੰ ਵੀ ਆਪਦੀ ਕੌਮ ਦੇ ਇਹੋ ਜਿਹੇ ਗੰਭੀਰ ਤੇ ਅਹਿਮ ਮਸਲਿਆਂ ਵੱਲ ਧਿਆਨ ਦੇਣਾ ਚਾਹੀਦਾ। ਇਹ ਗੱਲ ਠੀਕ ਆ ਕਿ ਗਿਣਤੀ ਨਾਲੋਂ ਗੁਣਾਂ ਦੀ ਗੱਲ ਜ਼ਿਆਦਾ ਸਾਡੇ ਸਮਾਜ ਵਿੱਚ ਜਾਂ ਸਿੱਖ ਸਿਧਾਂਤਾਂ ਅਨੁਸਾਰ ਆ, ਪਰ ਸਾਨੂੰ ਇਹ ਜ਼ਰੂਰ ਚੇਤੇ ਰੱਖਣਾ ਚਾਹੀਦਾ ਕਿ ਜਿਹੜਾ ਲੋਕਤੰਤਰੀ ਸਿਸਟਮ ਜਾਂ ਚੱਲਦਾ ਜਾਂ ਜਿਹਦੇ 'ਚ ਅੱਜ ਦਾ ਮਾਹੌਲ ਪਲ ਰਿਹਾ, ਅੱਜ ਦਾ ਸਮਾਂ ਹੈ, ਉਦੋਂ ਤਾਂ ਇਹ ਆ ਕਿ ਤੁਹਾਡੀ ਗਿਣਤੀ ਕਿੰਨੀ ਦਾ। ਸੋ ਇਹ ਵੀ ਗੱਲ ਪਿਛਲੇ ਦਿਨੀ ਕਿਸੇ ਸੱਜਣ ਨੇ ਕਹੀ ਕਿ ਲਓ ਜੀ ਜਿਹੜਾ ਭਾਰਤੀ ਖੁਫੀਆ ਏਜੰਸੀਆਂ ਨੇ ਉਹ ਇਹੋ ਜਿਹਾ ਮਾਹੌਲ ਬਣਾ ਰਹੀਆਂ ਨੇ ਕਿ ਹਰ ਸਿੱਖ ਤੋਂ ਭੱਜ ਲਵੇ। ਅਸੀਂ ਵੀ ਇਸ ਗੱਲ ਨਾਲ ਸਹਿਮਤ ਹਾਂ, ਪਰ ਇੱਕ ਗੱਲ ਹੋਰ ਬੜੀ ਚੰਗੀ ਵਾਪਰ ਰਹੀ ਆ ਕਿ ਉਹ ਸੋਚਦੇ ਨੇ ਕਿ ਦੂਜਿਆਂ ਮੁਲਕਾਂ ਦੂਜਿਆਂ ਸੂਬਿਆਂ ਦੇ ਗੈਰ ਪੰਜਾਬੀ ਜਾਂ ਗੈਰ ਸਿੱਖ ਲੋਕਾਂ ਨੂੰ ਇੱਥੇ ਵਸਾ ਦੇਵਾਂਗੇ, ਸਿੱਖਾਂ ਨੂੰ ਭਜਾ ਦੇਵਾਂਗੇ। ਪਰ ਇੱਕ ਗੱਲ ਚੇਤੇ ਰੱਖਣ ਵਾਲੀ ਆ ਕਿ ਬਾਹਰਲੇ ਮੁਲਕਾਂ 'ਚ ਖਾਸ ਤੌਰ ਤੇ ਕੈਨੇਡਾ ਅਮਰੀਕਾ ਵਿੱਚ ਜਾਣ ਤੋਂ ਬਾਅਦ, ਉੱਥੇ ਪੈਰ ਜਮਾਉਣ ਤੋਂ ਬਾਅਦ ਹਰ ਇੱਕ ਸਿੱਖ ਦੇ ਦਿਲ ਦਿਮਾਗ ਵਿੱਚ ਇਹ ਗੱਲ ਜ਼ਰੂਰ ਆਉਂਦੀ ਹੈ ਕਿ ਮੇਰਾ ਅਸਲੀ ਘਰ ਆ ਜਿਹੜਾ ਉਹ ਪੰਜਾਬ ਆ, ਮੈਂ ਆਪਦੇ ਮੁਲਕ ਨੂੰ ਆਜ਼ਾਦ ਕਰਾਉਣਾ ਤੇ ਇੱਕ ਨਾ ਇੱਕ ਦਿਨ ਫੇਰ ਵਾਪਸ ਜਾ ਕੇ ਇਸ ਧਰਤੀ ਦੇ ਉੱਤੇ ਆਪਦੀ ਕੌਮ ਦਾ, ਖਾਲਿਸਤਾਨ ਦਾ ਝੰਡਾ ਚਲਾਉਣਾ। ਸੋ ਇਹ ਜਿਹੜਾ ਵਰਤਾਰਾ, ਇਹ ਚਾਹੇ ਅੱਜ ਹੋ ਜਾਏ, ਚਾਹੇ 10 ਸਾਲ ਬਾਅਦ ਹੋਵੇ, ਚਾਹੇ 100 ਸਾਲ ਬਾਅਦ ਹੋਵੇ, ਇੱਕ ਨਾ ਇੱਕ ਦਿਨ ਜਿਹੜਾ ਬਾਹਰਲੇ ਮੁਲਕਾਂ ਨੂੰ ਆ ਜਾਣ ਵਾਲਾ ਜਿਹੜਾ ਵਰਤਾਰਾ, ਇਹ ਮੁਲਕ ਦੀਆਂ ਖੁਫੀਆ ਏਜੰਸੀਆਂ ਦਾ ਉਲਟਾ ਹੀ ਪੈਣਾ, ਇਹ ਖਾਲਿਸਤਾਨ ਦੇ ਸੰਘਰਸ਼ ਨੂੰ ਹੋਰ ਬਲ ਦੇਣ ਦਾ ਕਾਰਨ ਬਣੇਗਾ। ਸੋ ਅੱਜ ਲਈ ਇੰਨਾ ਹੀ ਕਾਫੀ, ਫੇਰ ਮਿਲਾਂਗੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।